नमस्कार दोस्तों, इलैक्ट्रिकल ज्ञान चैनल दे विच आप सब दा एक बार फिर तो स्वागत है। अज इस वीडियो दे विच असी ट्रांसफार्मर दा बड़ा ही इंपोर्टेंट टॉपिक जो कि है ओपन सर्किट टेस्ट, इस टेस्ट दे बारे असी अज डिस्कशन करांगे। ओपन सर्किट टेस्ट बारे तुसी सिंपल जिहा गल्लां सारे ने सुनिया ही होणगीआं कि किस लई यूज़ कीता जांदा, इह कोर लॉस कट्टण वास्ते यूज़ कीता जांदा गा, बट कुछ इदां दे ऑब्जेक्टिव टाइप क्वेश्चन जिहड़े तुसी कदे भी नहीं कवर कीते होणे, जो गेट जां आईएएस लैवल दे तां क्वेश्चन हैगे आगे, बट उह सिंपल बहुत नेगे। तो इन सारी टॉपिक्स से इन चंगी तरह जो डिटेल दे विच करांगे ओपन सर्किट टेस्ट नू। इस टॉपिक नू करन तो बाद, इस वीडियो नू देखने तो बाद, तुहाडा एक भी क्वेश्चन है जिहड़ा वह अधूरा नहीं रहेगा, क्योंकि ना सिर्फ इत्थे आपां गल करांगे भी ओपन सर्किट टेस्ट हुंदा की आ, क्यों कीता जांदा, नाल ही नाल जिन्ने भी ऑब्जेक्टिव टाइप क्वेश्चन इहदे बणदे नेगे ओपन सर्किट टेस्ट दे, वह सारे नू डिटेल दे विच कवर करांगे। तो वीडियो नू स्टार्ट कर देंगे। सब तो पहला देखो ओपन सर्किट टेस्ट। ओपन सर्किट टेस्ट दे विच की आ, इह टेस्ट ट्रांसफार्मर दे विच कीता जाण वाला एक टेस्ट आ, ट्रांसफार्मर दा टेस्ट हैगा इह। ट्रांसफार्मर दे विच सानू पता दो तरह दे लॉसिस, दो तरह दीआं वाइंडिंग्स हुंदीआं नेगीआं, ट्रांसफार्मर दे विच दो तरह दीआं वाइंडिंग्स हुंदीआं नेगीआं। जे इहनूं असीं अपनी कोर मन लईए तां इक वाइंडिंग हुंदी आ साडी प्राइमरी वाइंडिंग, इक हुंदी आ साडी सैकेंडरी वाइंडिंग। प्राइमरी वाइंडिंग दे उपर असीं सोर्स नूं तां लगा देणागा, बट सैकेंडरी दे उपर असीं किसी भी तरह दा लोड कनैक्ट नहीं करना, इहनूं असीं ओपन छड्ड देणागा। यह जो सैटअप आ, दिस सैटअप इज कॉल्ड ओपन सर्किट टेस्ट। यह सैटअप असं ओपन सर्किट टेस्ट के लवेंगे भी प्राइमरी के उपर तो जिनी भी यदि रेटड वोल्टेज होएगी वह देवे, बट सैकेंडरी के उपर, सैकेंडरी के उपर जो लोड कनैक्ट करते होंगे वह लोड कनैक्ट नहीं करना, इन्हें ओपन छड्ड देना। तो इस वेले असं देखा कि सारे सारा जोड़ा इतने कोई ना कोई करंट का फ्लो होएगा ही होएगा ना। असं देखा जोड़ा करंट फ्लो हो रहा है, जो वाट मीटर लगा के देखा कि पावर है जी, ये किन्नी पावर यह ड्रा कर रहा है, वो सारी पावर जा किधर रही हैगी, सारी पावर जाएगी साड़ी कहदे विच, क्योंकि वाइंडिंग दे विच करंट बहुत थोड़ा है, क्योंकि जिहड़े असीं लॉसिस की गल कर रहे हैं यह कहदे वास्ते हुंदा गा, यह कढ़न वास्ते हुंदा गा कोर लॉसिस कढ़न वास्ते। कोर लॉस कि इहदे विच सिर्फ और सिर्फ फ्लक्स सैटअप होएगी, फ्लक्स करके जिहड़ी इह कोर हैगी साड़ी, इस कोर के अंदरले पासे, इत्थे इस कोर के अंदरले पासे लॉसिस होणगे। सारे नूं पता दो तरह के लॉसिस हुंदे आ, एक लॉस का नाम गा साडा हिस्टैरिसिस लॉस, ते दूजे लॉस का नाम गा साडा एडी करंट लॉस, एडी करंट लॉस। यह दो तरह के लॉस होंगे है साडे। इस टैसट के नाल असी कोर लॉस फाइंड आउट करांगे कि टोटल कोर लॉस साडे है किन्ने नेगे, इहनू कोर लॉस भी कह सकते हैं, इहदा जिहड़ा दूसरा नाम आ, क्योंकि जिहड़ी कोर आ साडी इह आयरन दी हुंदी हैगी, इहनू असी आयरन लॉस भी कहने आगे, इहनू असी आयरन लॉस भी कहने आ। एक गल इहदे विच होर याद रखने वाली इह आ कि जिहड़ी साडी फ्लक्स हुंदी हैगी, कि कोई भी ट्रांसफार्मर असी कहने आ ट्रांसफार्मर इज ए कॉन्सटेंट फ्लक्स डिवाइस। जे फ्लक्स साडी कॉन्सटेंट होएगी तां जिहड़े इह लॉस हुंदे हैगे साडे आयरन वाले, यह सिर्फ ये कारण पैदा होने का जो मेन कारण होंगे हुंदा ही फ्लक्स है। तो विच मीनस दैट इफ द फ्लक्स इज कॉन्सटेंट, आयरन लॉसिज विल भी आलसो कॉन्सटेंट, तो साढ़े आयरन लॉसिज भी साढ़े कॉन्सटेंट लॉसिज होणगे। तो नाम एक होर है, वह नाम असं इन कॉन्सटेंट लॉस भी कह दें। इन गल पता लग गई जी, ओपन सर्किट टेस्ट सैकेंडरी असं ओपन रख देंगे, प्राइमरी के उपर रेटड वोल्टेज तो रेटड ही फ्रीकुएंसी, यह इंपॉर्टेंट है जी टर्म, रेटड फ्रीकुएंसी रेटड वोल्टेज। जो कोई ट्रांसफार्मर है जरा सा 210 वोल्ट का गा, तो ओपरेट कर रहा है 50 हर्ट्स के उपर, ओके वास्ते बनाया गया 50 हर्ट्स वास्ते। तो असं ध्यान रखना, चाहे तो 220 असं प्राइमरी वाले पास 220 लगा के सैकेंडरी वाला पासा ओपन कर लीए, चाहे सैकेंडरी वाले पास 110 लगा के असं सैकेंडरी प्राइमरी वाला पासा ओपन कर लीए, इधरले पासा आह पासा ओपन कर लीए, ठीक है जी। बट नाल ही ध्यान रखना कि फ्रीकुएंसी जी असं देवे 50 हर्ट्स होनी चाहिए, घट नहीं होनी चाहिए। जे असी फ्रीकुएंसी ज वोल्टेज में बधाता एक चीज़ में ज घटाता, तो फिर साढ़े को जो लॉस ने गए ना, जी वैल्यू जी वैल्यू आ गई वो एकूरेट नहीं आनी हैगी, एरर आ जाएगा। तो करके इस टेस्ट का ना असं प्रॉपर लिखते हैं रेटड वोल्टेज रेटड फ्रीकुएंसी टेस्ट, रेटड फ्रीकुएंसी टेस्ट कि रेटड वोल्टेज से रेटड फ्रीकुएंसी के उपर किया जाता, क्योंकि शायद जो तुम मेरी पहली वीडियोज़ देखिया होगी ट्रांसफार्मर के उपर, तो मैं बड़े चंगे तरीके एक्सप्लेन किया कि जी फ्लक्स सैटअप होंगे किसी भी कोर के, डिपेंड करती होंगी बी वटे एफ की रेशो के उपर। कदे भी यह नहीं होना चाहिए भी साढ़े को बी वटे एफ की रेशो ए कोई चेंज आए, यह ना हो वोल्टेज असं वध दे दिए तो फ्रीकुएंसी उन्नी रख ली, जिद करके साथ फ्लक्स ज्यादा बन जाए। नॉर्मली साढ़े को जो ट्रांसफार्मर होंगे दे आर डिजाइंड टू ऑपरेट एट रेटड वोल्टेज एंड रेटड फ्रीकुएंसी, सो दैट द फ्लक्स इन ए ट्रांसफार्मर कोर शुड बी ऑलवेज कॉन्सटेंट। इज इट क्लीयर टू ऑल? ओके, इस तो अगे जी देखो ये गल तो सू पता लग गई, हूँ साढ़े कोर के सिर्फ लॉसिज ही नहीं फाइंड करा, कोर के देखो बच्चे जो तुम फेजर डायग्राम की होगी ट्रांसफार्मर की, तो जिस वे साढ़े को फेजर डायग्राम बारे थोड़ा जहाँ चानना पाइए इतने कि साढ़े को एक वोल्टेज होंगी है जी, इतने मैं इनू इनू चलो चलो इतने मैं कोर के सब तो पहला मैं की कर दाँगा, मैं थोड़ी वर्किंग समझाने लग्या। इतने कोर के ना इतने इतने असी प्राइमरी वाइंडिंग के असी V1 वोल्टेज दें होंगे,
ਉਹਦੇ ਕਰਕੇ ਜਿਹੜਾ ਕਰੰਟ ਇਹਦੇ ਅੰਦਰ ਡਰਾਨ ਹੁੰਦਾ, ਇੱਕ ਕਰੰਟ ਦਾ ਜਿਹੜਾ ਹੁੰਦਾ ਹੈਗਾ, ਜਿਹੜਾ ਕਰੰਟ ਫਲਕਸ ਨੂੰ ਪੈਦਾ ਕਰਦਾ, ਉਸ ਕਰੰਟ ਦਾ ਨਾਂ ਹੁੰਦਾ ਆਈ ਐਮ। ਤੇ ਜਿਹੜਾ ਕਰੰਟ ਕਦੇ ਵੀ ਫਲਕਸ ਪੈਦਾ ਕਰਦਾ ਹੁੰਦਾ, ਹਮੇਸ਼ਾ ਵੋਲਟੇਜ ਤੋਂ 90 ਡਿਗਰੀ ਉਹ ਲੈ ਕਰਦਾ ਹੁੰਦਾ, ਤੇ ਆਈ ਐਮ ਸਾਡਾ ਇੱਥੇ ਹੋਏਗਾ। ਓਕੇ ਜੀ, ਦੂਸਰਾ ਜਿਹੜਾ ਸਾਡਾ ਇੱਥੇ ਇਹ ਜਿਹੜਾ ਸਾਡਾ ਕਰੰਟ, ਇੱਕ ਜਿਹੜਾ ਕਰੰਟ ਹੋਏਗਾ ਜਿਹੜਾ ਲੋਸਿਸ ਪੈਦਾ ਕਰੇਗਾ, ਦੋ ਕਰੰਟ ਹੋਣਗੇ, ਆਈ ਐਮ ਕਰੰਟ ਪੈਦਾ ਕਰੇਗਾ ਸਾਡੀ ਫਲਕਸ ਜਿਹਨੂੰ ਅਸੀਂ ਕਹਿੰਦੇ ਹਾਂ ਮੈਗਨੇਟਾਈਜ਼ਿੰਗ ਕਰੰਟ, ਤੇ ਇੱਕ ਹੁੰਦਾ ਸਾਡਾ ਕਰੰਟ ਵਰਕਿੰਗ ਕਰੰਟ ਐਕਚੁਅਲ ਦੇ ਵਿੱਚ, ਜਿਹੜਾ ਹੀਟ ਲਾਸ ਪੈਦਾ ਕਰਦਾ, ਜਿਹਨੂੰ ਅਸੀਂ ਕਹਿੰਦੇ ਵੀ ਇਹ ਕਿਹਦੀ ਪੂਰਤੀ ਕਰਦਾ ਗਾ, ਇਹ ਕੋਰ ਲਾਸਿਸ ਜਿਹੜੇ ਸਾਡੇ ਹੁੰਦੇ ਹੈਗੇ ਉਹਨਾਂ ਨੂੰ ਪੈਦਾ ਕਰਨ ਵਾਸਤੇ, ਉਹਨਾਂ ਲਈ ਜਿਹੜਾ ਫਲੋ ਹੋਇਆ ਹੋਇਆ ਕਰੰਟ ਹੁੰਦਾ ਇਹ ਆਈ ਡਬਲਯੂ ਹੁੰਦਾ। ਤਾਂ ਸਾਡੇ ਨੋ ਲੋਡ ਵੇਲੇ ਸਾਡੇ ਕੋਲ ਦੋ ਤਰ੍ਹਾਂ ਦੇ ਕਰੰਟ ਫਲੋ ਹੁੰਦੇ ਆ, ਇੱਕ ਆਈ ਡਬਲਯੂ, ਇੱਕ ਆਈ ਐਮ, ਤੇ ਸਾਡੇ ਕੋਲ ਟੋਟਲ ਜਿਹੜਾ ਨੈੱਟ ਆ ਜਾਂਦਾ ਹੈਗਾ ਇਸ ਕਰੰਟ ਦਾ ਨਾਂ ਹੁੰਦਾ ਹੈਗਾ, ਦੋਨਾਂ ਦਾ ਜਦੋਂ ਅਸੀਂ ਰਿਜ਼ਲਟੈਂਟ ਕੱਢਦੇ ਹਾਂ ਇਸ ਕਰੰਟ ਦਾ ਨਾਂ ਹੁੰਦਾ ਆਈ ਨੋਟ। ਸਾਡਾ ਨੀਚੇ ਇੱਥੇ ਇਸ ਸਾਈਡ ਸਾਡੇ ਕੋਲ ਇਹ ਪੈਦਾ ਜਿਹੜੀ ਹੋਈ ਹੋਈ ਵੋਲਟੇਜ ਆ, ਦੈਟ ਇਜ਼ ਵੀ ਟੂ, ਈ ਟੂ, ਚਾਹੇ ਈ ਟੂ ਕਹਿ ਲਓ, ਨੋ ਲੋਡ ਦੇ ਉੱਪਰ ਈ ਟੂ ਅਤੇ ਵੀ ਟੂ ਬਰਾਬਰ ਹੀ ਹੁੰਦੀਆਂ ਨੇਗੀਆਂ, ਕਿਉਂਕਿ ਕੋਈ ਡਰੋਪ ਨਹੀਂ ਹੁੰਦਾ ਹੈਗਾ। ਤਾਂ ਹੁਣ ਇਹਦਾ ਮਤਲਬ ਨੋ ਲੋਡ ਵੇਲੇ ਸਾਡੇ ਕੋਲ ਤਿੰਨ ਕਰੰਟ ਹੁੰਦੇ ਨੇ, ਇੱਕ ਆਈ ਨੋਟ ਹੁੰਦਾ, ਇੱਕ ਆਈ ਐਮ ਹੁੰਦਾ, ਇੱਕ ਸਾਡੇ ਕੋਲ ਵਰਕਿੰਗ ਹੁੰਦਾ। ਤਾਂ ਅਸੀਂ ਵਰਕਿੰਗ ਵੀ ਕੱਢਣਾ, ਨੋ ਲੋਡ ਕਰੰਟ ਵੀ ਕੱਢਣਾ ਗਾ, ਅਤੇ ਮੈਗਨੇਟਾਈਜ਼ਿੰਗ ਕਰੰਟ ਵੀ ਕੱਢਣਾ। ਤਾਂ ਇੱਥੇ ਅਸੀਂ ਇੱਕ ਚੀਜ਼ ਸਾਨੂੰ ਹੋਰ ਪਤਾ ਲੱਗੀ ਕਿ ਓਪਨ ਸਰਕਟ ਟੈਸਟ ਕਾਹਦੇ ਵਾਸਤੇ ਹੁੰਦਾ, ਕੀ ਫਾਈਂਡ ਆਊਟ ਕਰਨ ਵਾਸਤੇ, ਮੈਗਨੇਟਾਈਜ਼ਿੰਗ ਕਰੰਟ ਕਿੰਨਾ ਗਾ, ਵਰਕਿੰਗ ਕਰੰਟ ਕਿੰਨਾ ਗਾ, ਅਤੇ ਆਈ ਨੋਟ ਕਿੰਨਾ ਗਾ। ਉਹ ਵੱਖਰੀ ਗੱਲ ਆ ਕਿ ਜਿਹੜਾ ਸਾਡਾ ਇੱਥੇ ਐਮੀਟਰ ਲੱਗਿਆ ਹੋਏਗਾ, ਜਿਹੜਾ ਇਹ ਸਾਡਾ ਐਮੀਟਰ ਲੱਗਿਆ ਹੋਇਆ ਇਹ ਵਾਲਾ, ਇਹ ਕਰੰਟ ਦਾ ਟੋਟਲ ਕਰੰਟ ਪੜੇਗਾ ਜਿਸ ਕਰੰਟ ਦਾ ਆਈ ਨੋਟ ਆ। ਉਹ ਆਈ ਨੋਟ ਨੂੰ ਅਸੀਂ ਕਿੱਦਾਂ ਦੋ ਹਿੱਸਿਆਂ ਦੇ ਵਿੱਚ ਤੋੜਾਂਗੇ, ਆਈ ਐਮ ਅਤੇ ਆਈ ਡਬਲਯੂ ਦੇ ਵਿੱਚ, ਉਹ ਅਸੀਂ ਅੱਗੇ ਵੀਡੀਓ ਦੇ ਵਿੱਚ ਅੱਗੇ ਦੇਖਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਇੱਥੇ ਮੈਂ ਇੱਕ ਸਰਕਟ ਡਰਾ ਕਰਨ ਲੱਗਿਆਂਗਾ ਅਸੀਂ। ਅੱਛਾ, ਪਹਿਲਾਂ ਤਾਂ ਇਹ ਪਤਾ ਲੱਗ ਜਾਣਾ ਸਾਨੂੰ ਅਸੀਂ ਕੱਢਣਾ ਕੀ ਕੁਛ ਆ, ਪਹਿਲਾਂ ਸਾਨੂੰ ਪਤਾ ਤਾਂ ਹੋਵੇ ਨਾ ਵੀ ਅਸੀਂ ਕਰ ਕਿਉਂ ਰਹੇ ਹਾਂਗੇ। ਅੱਛਾ, ਦੂਜੀ ਗੱਲ, ਸਾਡੇ ਕੋਲ ਜਿਹੜਾ ਇਹ ਕਰੰਟ ਹੁੰਦਾ ਨਾ ਬੱਚੇ, ਜਿਹੜੀ ਸਾਡੇ ਕੋਲ ਆਹ ਜਿਹੜੀ ਵਾਇੰਡਿੰਗ ਆ, ਜਿਸ ਬਲੋਕ ਡਾਇਗਰਾਮ ਦੇ ਵਿੱਚ ਕਿਸੇ ਕੋਰ ਨੂੰ ਸ਼ੋਅ ਕਰਨਾ ਹੋਵੇ, ਤਾਂ ਕੋਰ ਦੇ ਵਿੱਚ ਦੋ, ਇੱਕ ਟੋਟਲ ਕਰੰਟ ਜਿਹੜਾ ਹੁੰਦਾ ਇਹ ਅਸੀਂ ਆਈ ਨੋਟ ਮੰਨਦੇ ਹਾਂ ਨਾ, ਇਹਦੇ ਦੋ ਹਿੱਸੇ ਹੋ ਜਾਂਦੇ ਹੈਗੇ ਕਰੰਟ ਦੇ। ਇੱਕ ਕਰੰਟ ਦਾ ਹਿੱਸਾ ਹੁੰਦਾ ਆਈ ਐਮ, ਇੱਕ ਕਰੰਟ ਦਾ ਹਿੱਸਾ ਹੁੰਦਾ ਆਈ ਡਬਲਯੂ। ਆਈ ਡਬਲਯੂ ਹੁੰਦਾ ਜੀ ਜਿਹੜੀ ਕੋਰ ਦੇ ਅੰਦਰਲੇ ਪਾਸੇ ਰਜਿਸਟੈਂਸ ਹੈਗੀ, ਇਸ ਰਜਿਸਟੈਂਸ ਦੇ ਅੰਦਰ ਜਿਹੜੀ ਹੀਟ ਲਾਸ ਪੈਦਾ ਕਰਦਾ ਗਾ, ਇੱਕ ਤਾਂ ਉਹ ਕੋਰ ਦੀ ਰਜਿਸਟੈਂਸ ਹੋ ਗਈ, ਇੱਕ ਕੋਰ ਦੀ ਰਿਐਕਟੈਂਸ ਹੋ ਗਈ, ਇਹ ਕੋਰ ਦੀ ਰਿਐਕਟੈਂਸ ਹੋ ਗਈ। ਤਾਂ ਕੋਰ ਦੀ ਰਿਐਕਟੈਂਸ ਨੂੰ ਕਾਹਦੇ ਨਾਲ ਸ਼ੋਅ ਕੀਤਾ ਜਾਂਦਾ ਐਕਸ ਨੋਟ ਦੇ ਨਾਲ। ਇੱਕ ਓਬਜੈਕਟਿਵ ਟਾਈਪ ਕੁਐਸਚਨ ਵੀ ਹੈਗਾ, ਇੱਥੇ ਮੈਂ ਨਾਲ ਦੀ ਨਾਲ ਕਲੀਅਰ ਕਰ ਦਿੰਦਾ ਤੁਹਾਨੂੰ। ਕੁਐਸਚਨ ਹੈਗਾ ਵੀ ਐਕਸ ਨੋਟ ਜਿਹੜਾ ਹੁੰਦਾ ਗਾ ਕੋਰ ਦੇ ਵਿੱਚ ਉਹ ਕੀ ਸ਼ੋਅ ਕਰਦੇ ਆ, ਉਹ ਸ਼ੋਅ ਕਰਦੇ ਆ ਜੀ ਪਰਮੀਆਬਿਲਿਟੀ, ਪਰਮੀਆਬਿਲਿਟੀ ਕਿ ਕੋਰ ਦੀ ਪਰਮੀਆਬਿਲਿਟੀ ਕੀ ਆ, ਕਿੰਨਾ ਸੌਖੇ ਤਰੀਕੇ ਨਾਲ ਇਹਦੇ ਵਿੱਚ ਕਰੰਟ ਲੰਘ ਸਕਦਾ। ਤਾਂ ਅਸੀਂ ਸਾਡੇ ਕੋਲ ਦੋ ਕੰਪੋਨੈਂਟਸ ਨਵੇਂ ਹੋਰ ਆ ਗਏ, ਇੱਕ ਅਸੀਂ ਫਾਈਂਡ ਕਰਾਂਗੇ ਆਰ ਨੋਟ, ਇੱਕ ਅਸੀਂ ਫਾਈਂਡ ਕਰਾਂਗੇ ਐਕਸ ਨੋਟ। ਤਾਂ ਟੋਟਲ ਸਾਡੇ ਕੋਲ ਕੰਪੋਨੈਂਟਸ ਕਿੰਨੇ ਆ ਗਏ, ਇੱਕ ਅਸੀਂ ਫਾਈਂਡ ਕਰਾਂਗੇ ਆਰ ਨੋਟ ਵਾਈਂਡਿੰਗ, ਸਾਡੀ ਜਿਹੜੀ ਕੋਰ ਹੈਗੀ ਕੋਰ ਦੀ ਰਜਿਸਟੈਂਸ, ਇੱਕ ਅਸੀਂ ਫਾਈਂਡ ਕਰਾਂਗੇ ਐਕਸ ਨੋਟ। ਇਹ ਸਾਰੇ ਕੰਪੋਨੈਂਟਸ ਨੂੰ ਕਿੱਦਾਂ ਫਾਈਂਡ ਆਊਟ ਕਰਨਾ ਗਾ ਇਹ ਅਸੀਂ ਦੇਖ ਦਿਆਂਗੇ। ਓਕੇ ਜੀ, ਲਓ ਜੀ ਇੱਧਰਲੇ ਪਾਸੇ ਆ ਜਾਓ, ਹੁਣ ਅਸੀਂ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਮੈਂ ਡਾਇਗਰਾਮ ਬਣਾਉਣ ਲੱਗਿਆਂਗਾ ਓਪਨ ਸਰਕਟ ਦੇ ਵਿੱਚ। ਆਹ ਸਾਡੇ ਕੋਲ ਇੱਕ ਕੋਰ ਹੈਗੀ, ਕੋਰ ਦੇ ਦੋਨੇ ਸਾਈਡ ਦੇ ਉੱਪਰ ਦੋ ਵਾਈਂਡਿੰਗ ਲਿਪਟੀਆਂ ਹੋਈਆਂ ਨੇਗੀਆਂ, ਇਹਨੂੰ ਅਸੀਂ ਕਹਿੰਦੇ ਹਾਂ ਪ੍ਰਾਇਮਰੀ ਵਾਈਂਡਿੰਗ, ਇਹਨੂੰ ਅਸੀਂ ਕਹਾਂਗੇ ਸੈਕੰਡਰੀ ਵਾਈਂਡਿੰਗ। ਪ੍ਰਾਇਮਰੀ ਵਾਈਂਡਿੰਗ ਕਿਹਾ ਜਾਂਦਾ ਜਿਸ ਸਾਈਡ ਅਸੀਂ ਸੋਰਸ ਨੂੰ ਕਨੈਕਟ ਕੀਤਾ ਹੁੰਦਾ, ਅਤੇ ਸੈਕੰਡਰੀ ਵਾਈਂਡਿੰਗ ਜਿਸ ਸਾਈਡ ਅਸੀਂ ਲੋਡ ਕਨੈਕਟ ਕਰਨਾ ਹੁੰਦਾ। ਤਾਂ ਇੱਥੇ ਦੇਖੋ ਇੰਸਟਰੂਮੈਂਟਸ ਕਿਹੜੇ ਕਿਹੜੇ, ਜੇ ਸਾਨੂੰ ਪੁੱਛਿਆ ਜਾਵੇ ਅਗਲਾ ਕੁਐਸਚਨ, ਨੈਕਸਟ ਕੁਐਸਚਨ ਬਣਦਾ ਕਿ ਕਿੰਨੇ ਤਰ੍ਹਾਂ ਦੇ ਕਿੰਨੇ ਨੰਬਰ ਆਫ ਇੰਸਟਰੂਮੈਂਟਸ ਚਾਹੀਦੇ ਹੈਗੇ ਸਾਨੂੰ। ਇੱਕ ਸਾਨੂੰ ਚਾਹੀਦਾ ਬੱਚੇ ਵੋਲਟਮੀਟਰ ਜਿਹੜਾ ਕਿ ਸਾਨੂੰ ਦੱਸੂਗਾ ਕਿ ਅਸੀਂ ਵੋਲਟੇਜ ਕਿੰਨੀ ਦਿੱਤੀ ਹੈਗੀ। ਇੱਕ ਸਾਨੂੰ ਚਾਹੀਦਾ ਐਮੀਟਰ ਜਿਹੜਾ ਕਿ ਦੱਸੂਗਾ ਸਾਨੂੰ ਕਿ ਟੋਟਲ ਕਰੰਟ ਸਾਡੇ ਟਰਾਂਸਫਾਰਮਰ ਦੇ ਅੰਦਰ ਕਿੰਨਾ ਗਿਆ, ਅਤੇ ਇੱਕ ਚਾਹੀਦਾ ਵਾਟਮੀਟਰ ਕਿ ਟੋਟਲ ਸਾਡੀ ਵਾਟੇਜ ਜਿਹੜੀ ਹੈਗੀ ਉਹ ਸਾਡੀ ਕਿੰਨੀ ਪੈਦਾ ਹੋਈ ਹੈ। ਤਾਂ ਅਸੀਂ ਇੱਥੇ ਲਗਾ ਲੈਂਦੇ ਹਾਂਗੇ, ਸਭ ਤੋਂ ਪਹਿਲਾਂ ਜਿਹੜਾ ਅਸੀਂ ਲਗਾਵਾਂਗੇ ਉਹ ਲਗਾਵਾਂਗੇ ਇੱਥੇ, ਇੱਥੇ ਲਗਾਵਾਂਗੇ ਕਿ ਅਸੀਂ ਵਾਟਮੀਟਰ, ਸਾਡਾ ਵਾਟਮੀਟਰ ਲੱਗ ਗਿਆ। ਇੱਥੇ ਲਗਾਵਾਂਗੇ ਅਸੀਂ, ਇੱਥੇ ਅਸੀਂ ਲਗਾਵਾਂਗੇ, ਇੱਥੇ ਲਗਾਵਾਂਗੇ ਅਸੀਂ ਐਮੀਟਰ। ਸਾਡਾ ਜਿਹੜਾ ਏ ਵਾਲਾ ਲੱਗਿਆ ਹੋਇਆ ਗਾ ਇਹ ਸਾਡਾ ਵਾਟਮੀਟਰ ਆ, ਜਿਹੜਾ ਸਾਨੂੰ ਨੋ ਲੋਡ ਟੋਟਲ ਪਾਵਰ ਦੇਵੇਗਾ। ਇੱਕ ਇੱਥੇ ਸਾਡਾ ਵੋਲਟਮੀਟਰ ਲੱਗਿਆ ਹੋਇਆ ਗਾ ਜਿਹੜਾ ਕਿ ਸਾਨੂੰ ਦੱਸ ਰਿਹਾ ਸੀ ਟੋਟਲ ਵੋਲਟੇਜ ਦਿੱਤੀ ਕਿੰਨੀ ਹੈ। ਤਾਂ ਤਿੰਨੇ ਸਾਡੇ ਇੰਸਟਰੂਮੈਂਟਸ ਲੱਗੇ। ਇਸ ਤੋਂ ਬਾਅਦ ਜਿਹੜਾ ਨੈਕਸਟ ਕੁਐਸਚਨ ਸਾਡਾ ਬਣਦਾ ਗਾ ਕਿ ਸਾਡੇ ਇੰਸਟਰੂਮੈਂਟਸ ਜਿਹੜੇ ਆ ਗਏ, ਜਿਹੜੇ ਤਿੰਨੇ ਇੰਸਟਰੂਮੈਂਟਸ ਨੇਗੇ, ਇਹ ਕਿਸ ਸਾਈਡ ਕਨੈਕਟ ਹੁੰਦੇ ਆ। ਸਾਡੇ ਕੋਲ ਟਰਾਂਸਫਾਰਮਰ ਦੇ ਅੰਦਰ ਦੋ ਵਾਈਂਡਿੰਗਸ ਹੁੰਦੀਆਂ ਨੇਗੀਆਂ, ਇੱਕ ਐਚ ਵੀ ਹੁੰਦੀ ਆ, ਇੱਕ ਐਲ ਵੀ ਹੁੰਦੀ ਆ। ਇਹ ਦੋ ਵਾਈਂਡਿੰਗਾਂ ਹੁੰਦੀਆਂ ਨੇਗੀਆਂ। ਸਾਡੇ ਇੰਸਟਰੂਮੈਂਟਸ ਕਿੱਧਰਲੇ ਪਾਸੇ ਲੱਗਦੇ ਆ ਹਮੇਸ਼ਾ ਐਚ, ਆਹ ਜਿਹੜੀ ਸਾਡੀ ਵਾਈਂਡਿੰਗ ਹੈਗੀ ਇਸ ਸਾਈਡ, ਇਹ ਸਾਡੀ ਐਚ ਵੀ ਹੈਗੀ, ਇਹ ਹਮੇਸ਼ਾ ਕਨੈਕਟ ਕੀਤਾ ਜਾਂਦੇ ਆ। ਇੰਸਟਰੂਮੈਂਟਸ ਆਰ ਆਲਵੇਜ਼ ਕਨੈਕਟਡ ਇਨ ਐਲ ਵੀ ਸਾਈਡ, ਲੋ ਵੋਲਟੇਜ ਵਾਲੇ ਪਾਸੇ ਅਸੀਂ ਇੰਸਟਰੂਮੈਂਟਸ ਲਗਾਉਂਦੇ ਆ। ਇਟ ਮੀਨਸ ਜਿਹੜੀ ਸਾਡੇ ਕੋਲ ਆਹ ਹੈਗੀ ਇਹ ਪ੍ਰਾਇਮਰੀ ਵਾਈਂਡਿੰਗ ਆ, ਇਹ ਸਾਡੀ ਐਲ ਵੀ ਵਾਈਂਡਿੰਗ ਹੋਏਗੀ, ਅਤੇ ਜਿਹੜਾ ਓਪਨ ਕਰਕੇ ਅਸੀਂ ਛੱਡਿਆ ਹੋਏਗਾ ਇਹ ਐਚ ਵੀ ਹੋਏਗਾ। ਇਹਦਾ ਕਾਰਨ ਕੀ ਹੁੰਦਾ, ਅਸੀਂ ਜਿਹੜੇ ਇੰਸਟਰੂਮੈਂਟਸ ਆ ਉਹ ਐਲ ਵੀ ਸਾਈਡ ਦੇ ਉੱਪਰ ਕਨੈਕਟ ਕਿਉਂ ਕਰਦੇ ਹਾਂ? ਇਹਦਾ ਮੇਨ ਕਾਰਨ ਇਹ ਹੈਗਾ ਬੱਚੇ, ਇਹਦਾ ਕਾਰਨ ਕੀ ਹੈਗਾ ਕਿ ਦੇਖੋ ਜਿਹੜਾ ਸਾਡਾ
ਹੁਣ ਸਾਨੂੰ ਇਹ ਗੱਲ ਤਾਂ ਕਲੀਅਰ ਹੈਗਾ ਕਿ ਜਿਹੜੀ ਸਾਡੀ ਐਲਵੀ ਵਾਈਂਡਿੰਗ ਹੁੰਦੀ ਆ, ਐਲਵੀ ਵਾਈਂਡਿੰਗ ਦੇ ਉੱਪਰ ਜਿਹੜੀ ਵੋਲਟੇਜ ਹੁੰਦੀ ਹੈਗੀ, ਲੋ ਵੋਲਟੇਜ, ਵੋਲਟੇਜ ਜਿਹੜੀ ਹੁੰਦੀ ਹੈਗੀ ਜਿਹੜੀ ਸਾਡੀ, ਜਿਹੜੀ ਐਲਵੀ ਵਾਈਂਡਿੰਗ ਆ, ਐਲਵੀ ਵਾਈਂਡਿੰਗ ਵਾਲੇ ਪਾਸੇ ਜਿਹੜੀ ਸਾਡੇ ਕੋਲ ਵੋਲਟੇਜ ਹੈਗੀ ਉਹ ਤਾਂ ਹੁੰਦੀ ਹੈ ਘੱਟ, ਪਰ ਕਰੰਟ ਕੀ ਹੁੰਦਾ ਹੈਗਾ ਵਿੱਚ ਜ਼ਿਆਦਾ। ਅਤੇ ਐਚ ਵੀ ਵਾਲੇ ਪਾਸੇ ਜਿਹੜੀ ਵੋਲਟੇਜ ਹੁੰਦੀ ਹੈ ਵੱਧ ਹੁੰਦੀ ਹੈ, ਬਟ ਕਰੰਟ ਸਾਡਾ ਘੱਟ ਹੁੰਦਾ। ਇਹ ਫੁੱਲ ਲੋਡ ਕਰੰਟ ਦੀ ਗੱਲ ਕਰ ਰਹੇ ਹਾਂ ਜਦੋਂ ਪੂਰੇ ਲੋਡ ਦੇ ਉੱਪਰ ਚੱਲੇਗਾ ਟਰਾਂਸਫਾਰਮਰ, ਕਿਉਂਕਿ ਪਾਵਰ ਦੋਨੇ ਪਾਸੇ ਸੇਮ ਹੁੰਦੀ ਹੈ ਸਾਨੂੰ ਪਤਾ ਹੀ ਆ। ਤਾਂ ਐਲ ਵੀ ਵਾਲੇ ਪਾਸੇ ਜਿਹੜਾ ਕਰੰਟ ਹੁੰਦਾ ਹੈਗਾ ਇਹ ਵੱਧ ਹੁੰਦਾ ਹੈਗਾ। ਤਾਂ ਵੱਧ ਕਰੰਟ ਦਾ 2-4% ਹਿੱਸਾ ਜੇ ਅਸੀਂ ਪੜ੍ਹਨਾ ਹੋਵੇ, ਇਟ ਇਜ਼ ਮੋਰ ਈਜ਼ੀ, ਇਹ ਈਜ਼ੀ ਹੁੰਦਾ ਹੈਗਾ ਐਜ਼ ਕੰਪੇਅਰ ਟੂ ਕਿ ਅਸੀਂ ਜਿਹੜਾ ਘੱਟ ਕਰੰਟ ਫਲੋ ਹੋਵੇ। ਇੱਕ ਤਾਂ ਜਿਹੜਾ ਰੇਟਡ ਕਰੰਟ ਹੈਗਾ, ਮੰਨ ਲਓ ਇਹਦਾ ਹੁੰਦਾ ਉਹ ਰੇਟਡ ਕਰੰਟ ਹੁੰਦਾ, ਮੰਨ ਲਓ ਸਪੋਜ਼ ਕਰੋ 10 ਐਂਪੀਅਰ। ਤਾਂ ਜਦੋਂ ਨੋ ਲੋਡ ਦੇ ਉੱਪਰ ਟਰਾਂਸਫਾਰਮਰ ਚੱਲੂਗਾ ਤਾਂ ਸਿਰਫ 2%, ਮਤਲਬ 0.2 ਐਂਪੀਅਰ ਹੀ ਕਰੰਟ ਫਲੋ ਕਰੂਗਾ। ਇਸ 2 ਐਂਪੀਅਰ 0.2 ਐਂਪੀਅਰ ਕਰੰਟ ਨੂੰ ਮੇਜਰ ਕਰਨਾ ਥੋੜ੍ਹਾ ਜਿਹਾ ਔਖਾ ਹੈਗਾ, ਸਾਡੇ ਕੋਲ ਐਰਰ ਦੇ ਜਿਹੜੇ ਚਾਂਸਿਸ ਆ ਉਹ ਵੱਧ ਨੇ। ਅਤੇ ਪਰ ਇਸ ਸਾਈਡ ਸਾਡੇ ਕੋਲ ਸਾਨੂੰ ਪਤਾ ਹੈਗਾ ਜੇ ਵੋਲਟੇਜ ਇਸ ਸਾਈਡ ਸਾਡੀ ਘੱਟ ਹੋਏਗੀ ਉੱਧਰ ਕਰੰਟ ਜ਼ਿਆਦਾ ਹੋਏਗਾ, ਜਿਸ ਸਾਈਡ ਜਿਹੜਾ ਸਾਡਾ ਕਰੰਟ ਆ ਜੇ ਉਹ 100 ਐਂਪੀਅਰ ਹੈਗਾ ਤਾਂ 2-3% ਜਿਹੜਾ ਉਹ ਬੰਦਾ 2-3 ਐਂਪੀਅਰ ਬਣਦਾ, ਤਾਂ 2-3 ਐਂਪੀਅਰ ਪੜ੍ਹਨਾ ਵੱਧ ਸੌਖਾ ਹੈਗਾ। ਤਾਂ ਅਸੀਂ ਤਾਂ ਕਰਕੇ ਇੰਸਟਰੂਮੈਂਟਸ ਕਿਉਂ ਕਰਦੇ ਹਾਂ, ਅਸੀਂ ਐਲ ਵੀ ਵਾਲੇ ਪਾਸੇ ਕਿਉਂ ਕਨੈਕਟ ਕਰਦੇ ਹਾਂਗੇ, ਸੋ ਦੈਟ ਇੱਕ ਕਰੰਟ ਜਿਹੜਾ ਇੱਧਰਲੇ ਪਾਸੇ ਫਲੋ ਹੋਵੇ ਐਲ ਵੀ ਵਾਲੇ ਪਾਸੇ, ਉਹ ਇੰਨਾ ਕੁ ਹੋਵੇ ਵੀ ਸਾਡੇ ਇੰਸਟਰੂਮੈਂਟਸ ਉਹਨੂੰ ਸੌਖਾ ਪੜ੍ਹ ਲੈਣ। ਐਚ ਵੀ ਵਾਲੇ ਪਾਸੇ ਕਰੰਟ ਇੱਕ ਤਾਂ ਪਹਿਲਾਂ ਹੀ ਘੱਟ ਹੁੰਦਾ, ਬਟ ਜਦੋਂ ਨਾਲ ਅਸੀਂ ਨੋ ਲੋਡ ਦੇ ਉੱਪਰ ਚਲਾਵਾਂਗੇ ਤਾਂ ਕਰੰਟ ਸਾਡਾ ਹੋਰ ਵੀ ਘੱਟ ਹੋਏਗਾ। ਤਾਂ ਉਹ ਜਿਹੜਾ ਇੰਨਾ ਛੋਟਾ ਕਰੰਟ ਹੋਏਗਾ ਇਹ ਸਾਡੇ ਇੰਸਟਰੂਮੈਂਟਸ ਦੇ ਵਿੱਚ ਮਈਅਰ ਨਹੀਂ ਹੋਣਾ ਹੈਗਾ। ਇਹ ਗੱਲ ਬਾਰੇ ਪਤਾ ਲੱਗ ਗਿਆ ਜੀ, ਅੱਗੇ ਚੱਲਦੇ ਹਾਂਗੇ। ਹੁਣ ਸਾਡੇ ਕੋਲ ਕੀ ਵੈਲਿਊਜ਼ ਆਉਣਗੇ, ਇੱਥੇ ਦੇਖੋ, ਇੱਥੇ ਸਾਡੇ ਕੋਲ ਕੀ ਆਏਗਾ। ਦੇਖੋ ਇਹਦੇ ਵਿੱਚ ਸਾਡੇ ਕੋਲ ਇੱਕ ਤਾਂ ਜਿਹੜੀ ਸਾਡੀ ਇਹਦੀ ਰੀਡਿੰਗ ਹੈਗੀ, ਇਸ ਰੀਡਿੰਗ ਦਾ ਅਸੀਂ ਨਾਂ ਲਿਖ ਲੈਂਦੇ ਹਾਂਗੇ, ਵਾਟੇਜ ਦੇ ਵਿੱਚ ਆਊਗੀ ਨਾ ਰੀਡਿੰਗ, ਇਹਦਾ ਅਸੀਂ ਨਾਂ ਲਿਖ ਲੈਂਦੇ ਹਾਂਗੇ ਡਬਲਯੂ ਨੋਟ। ਨੋਟ ਦਾ ਮਤਲਬ ਹੁੰਦਾ ਨੋ ਲੋਡ ਦੇ ਉੱਪਰ ਪੈਦਾ ਹੋਈ ਟੋਟਲ ਪਾਵਰ। ਅਤੇ ਇਸ ਵੋਲਟੇਜ ਦਾ ਨਾਂ ਲਿਖਦੇ ਹਾਂ ਅਸੀਂ ਪ੍ਰਾਇਮਰੀ ਵੋਲਟੇਜ V1। ਅਤੇ ਜਿਹੜਾ ਇਹ ਕਰੰਟ ਆ ਗਿਆ, ਸਾਨੂੰ ਪਤਾ ਨਾ ਕਿਹੜਾ ਕਰੰਟ ਆ, ਇਹ ਟੋਟਲ ਕਰੰਟ ਹੈ ਨਾ ਸਾਡਾ ਇਹ, ਤਾਂ ਟੋਟਲ ਕਰੰਟ ਸਾਡਾ, ਟੋਟਲ ਕਰੰਟ ਇਹਨੂੰ ਅਸੀਂ ਕਹਾਂਗੇ I ਨੋਟ। ਇਹਦੇ ਵਿੱਚ ਦੋ ਕਰੰਟ ਜਿਹੜੇ ਹੋਰ ਅਸੀਂ ਪੜ੍ਹੇ ਸੀਗੇ ਵੀ I ਨੋਟ ਹੁੰਦਾ ਗਾ, KW ਹੁੰਦਾ ਗਾ, ਉਹ ਹਜੇ ਅਸੀਂ ਕੱਢੇ ਨਹੀਂ ਹੈਗੇ, ਇਹ ਸਾਨੂੰ ਪਤਾ ਨਹੀਂ ਹੈਗੇ, ਸਾਨੂੰ ਤਾਂ ਇਹ ਟੋਟਲ ਕਰੰਟ ਪਤਾ ਲੱਗੇਗਾ ਇੱਥੋਂ। ਓਕੇ ਜੀ, ਕਲੀਅਰ ਹੋ ਗਈ ਜੀ ਇਹ ਗੱਲ। ਹੁਣ ਦੇਖੋ ਸਾਡੇ ਕੋਲ ਕੀ ਆਏਗਾ। ਦੇਖੋ ਜੀ ਸਾਡੇ ਕੋਲ ਇੱਕ ਸਾਨੂੰ ਪਤਾ ਡਬਲਯੂ ਨੋਟ, ਡਬਲਯੂ ਨੋਟ ਸਾਡਾ ਕੀ ਹੈਗਾ, ਨੋ ਲੋਡ ਪਾਵਰ ਕੰਜ਼ਿਊਮਡ, ਪਾਵਰ ਕੰਜ਼ਿਊਮਡ, ਨੋ ਲੋਡ ਦੇ ਉੱਪਰ ਜਿਹੜੀ ਟੋਟਲ ਪਾਵਰ ਕੰਜ਼ਿਊਮ ਹੋਈ ਆ। ਤਾਂ ਜਿਹੜੀ ਵੀ ਇਹਦੀ ਰੀਡਿੰਗ ਆਊਗੀ, ਇਹ ਰੀਡਿੰਗ ਹੀ ਸਾਡੇ ਆਇਰਨ ਲੋਸਿਸ ਹੋਣਗੇ, ਇਹੀ ਸਾਡੇ ਆਇਰਨ ਲੋਸਿਸ ਹੋਣਗੇ ਜਿਹੜੀ ਇਹਦੇ ਉੱਪਰ ਰੀਡਿੰਗ ਆ ਗਈ। V1 ਜਿਹੜੀ ਸਾਡੀ ਹੈਗੀ ਇਹ ਕੀ ਹੈਗੀ, ਅਪਲਾਈਡ ਵੋਲਟੇਜ, ਅਪਲਾਈਡ ਵੋਲਟੇਜ। ਵੋਲਟਮੀਟਰ ਲਗਾਉਣਾ ਤਾਂ ਜ਼ਰੂਰੀ ਹੈ ਬੱਚੇ, ਤਾਂ ਕਿ ਅਸੀਂ ਉਨੀ ਹੀ ਵੋਲਟੇਜ ਦਈਏ ਜਿੰਨੀ ਰੇਟਡ ਆ, ਰੇਟਡ ਵੋਲਟੇਜ ਤੋਂ ਘੱਟ ਜਾਂ ਵੱਧ ਨਹੀਂ ਹੋ ਸਕਦੀ ਹੈਗੀ। ਅਪਲਾਈਡ ਵੋਲਟੇਜ ਅਸੀਂ ਚੈੱਕ ਕਰਨ ਵਾਸਤੇ ਅਸੀਂ ਵੋਲਟਮੀਟਰ ਲਗਾਇਆ ਹੋਇਆ, ਪਲੱਸ ਜਿਹੜਾ ਇਹ ਹੈਗਾ, ਜਿਹੜਾ ਸਾਡਾ ਇਹ ਐਮੀਟਰ ਹੈਗਾ, ਐਮੀਟਰ ਸਾਡਾ ਕਾਹਦੇ ਵਾਸਤੇ ਲਗਾਇਆ ਹੋਇਆ ਹੈਗਾ, ਇਹ ਹੈ ਸਾਡਾ ਨੋ ਲੋਡ ਕਰੰਟ ਜਿਹੜਾ ਹੁੰਦਾ, ਨੋ ਲੋਡ ਕਰੰਟ ਨੂੰ ਮੇਜ਼ਰ ਕਰਨ ਵਾਸਤੇ, ਨੋ ਲੋਡ ਕਰੰਟ ਨੂੰ ਮੇਜ਼ਰ ਕਰਨ ਵਾਸਤੇ ਅਸੀਂ ਇਹਨੂੰ ਯੂਜ਼ ਕੀਤਾ ਹੋਇਆ। ਓਕੇ ਜੀ, ਹੁਣ ਅਸੀਂ ਜੇ ਅਸੀਂ ਫਾਰਮੂਲਾ ਲਿਖੀਏ ਪਾਵਰ ਦਾ ਫਾਰਮੂਲਾ, ਤਾਂ ਪਾਵਰ ਦਾ ਫਾਰਮੂਲਾ, ਕਿਉਂਕਿ ਏਸੀ ਸਪਲਾਈ ਹੈਗੀ, ਡੀਸੀ ਦਾ ਟਰਾਂਸਫਾਰਮਰ ਚੱਲਦਾ ਹੀ ਨਹੀਂ ਹੈਗਾ, ਉਹਦਾ V×I×cos θ। ਤਾਂ ਸਾਡੇ ਕੋਲ ਜਿਹੜੇ ਇੰਸਟਰੂਮੈਂਟਸ ਲੱਗੇ ਹੋਏ ਆ, ਕਿਹੜੀ ਕਿਹੜੀ ਵੈਲਿਊ ਪੜ੍ਹ ਰਹੇ ਹੈਗੇ, ਇੱਕ ਤਾਂ ਪਾਵਰ ਪੜ੍ਹ ਰਹੇ ਆ ਨਾ, ਡਬਲਯੂ ਦੁਆਰਾ ਪਾਵਰ ਪੜ੍ਹੀ ਜਾਏਗੀ, ਨੋ ਲੋਡ ਪਾਵਰ। ਅਤੇ ਜਿਹੜਾ ਵੋਲਟੇਜ ਹੈਗੀ ਇਹ ਵੀ ਪੜ੍ਹੀ ਜਾ ਸਕੇ ਪੜ੍ਹੇਗੀ, ਆਹ ਜਿਹੜਾ ਸਾਡਾ ਵੋਲਟਮੀਟਰ ਆ ਇਹ ਸਾਡੀ ਵੀ ਪੜ੍ਹ ਲਏਗਾ, ਸਾਡਾ ਕਰੰਟ ਵੀ ਪੜ੍ਹਿਆ ਜਾਏਗਾ ਆਹ ਵਾਲਾ ਕੋਸ ਪਾਈ। ਇੱਥੇ ਅਸੀਂ ਪਾਵਰ ਫੈਕਟਰ ਕੋਈ ਵੱਖਰਾ ਨਹੀਂ ਲਗਾਇਆ ਹੋਇਆ ਹੈਗਾ, ਤਾਂ ਅਸੀਂ ਕੀ ਕਰਾਂਗੇ, ਪਾਵਰ ਨੂੰ ਡਿਵਾਈਡ ਕਰ ਦਾਂਗੇ ਵੋਲਟੇਜ ਅਤੇ V1 ਵੋਲਟੇਜ ਨਾਲ ਅਤੇ I ਨੋਟ ਕਰੰਟ ਨਾਲ। ਤਾਂ ਸਾਡੇ ਕੋਲ ਇੱਥੇ ਕੀ ਆ, ਪਾਵਰ ਦੀ ਵੈਲਿਊ ਆ ਜਿਹੜੀ ਸਾਡੀ, ਟੋਟਲ ਪਾਵਰ ਕਿਹਨੇ ਦੱਸੀ ਹੈਗੀ ਸਾਨੂੰ, ਡਬਲਯੂ ਨੋਟ ਨੇ, ਇਹ ਪਾਵਰ ਆਈ ਹੈ ਸਾਡੀ ਨੋ ਲੋਡ ਦੇ ਉੱਪਰ। ਵੋਲਟੇਜ ਅਸੀਂ ਕਿੰਨੀ ਦਿੱਤੀ ਹੈਗੀ V1, ਕਰੰਟ ਅਸੀਂ ਕਿੰਨਾ ਦਿੱਤਾ ਹੈਗਾ, ਜਿਹੜਾ ਨੋ ਲੋਡ ਕਰੰਟ ਆ ਸੀ ਉਹੀ ਜਾ ਰਿਹਾ ਨਾ ਸਾਡੇ ਅੰਦਰ I ਨੋਟ, ਬਟ ਆਹ ਨਹੀਂ ਸਾਨੂੰ ਪਤਾ ਹੈਗਾ, ਇਹ ਹਜੇ ਫਾਈਂਡ ਕਰਨਾ। ਤਾਂ ਕੋਸ ਵਾਈ, ਤਾਂ ਕੋਸ ਵਾਈ ਜੇ ਅਸੀਂ ਕੱਢਣਾ ਹੈਗਾ, ਬਾਕੀ ਸਾਰੀਆਂ ਚੀਜ਼ਾਂ ਨੋਨ ਨੇਗੀਆਂ, ਤਾਂ ਅਸੀਂ ਕਹਾਂਗੇ ਡਬਲਯੂ ਨੋਟ ਡਿਵਾਈਡ ਬਾਏ V1×I0। ਤਾਂ ਪਹਿਲਾ ਫਾਰਮੂਲਾ ਬਣ ਗਿਆ ਜੀ ਪਾਵਰ ਫੈਕਟਰ, ਜੇ ਅਸੀਂ ਪਤਾ ਕਰਨਾ ਹੋਵੇ ਨੋ ਲੋਡ ਦੇ ਉੱਪਰ I0, ਨੋ ਲੋਡ ਦੇ ਉੱਪਰ ਪਾਵਰ ਫੈਕਟਰ ਫਾਈਂਡ ਕਰਨ ਵਾਸਤੇ ਅਸੀਂ ਕੀ ਕਰਾਂਗੇ, ਟੋਟਲ ਪਾਵਰ ਨੂੰ ਡਿਵਾਈਡ ਕਰ ਦਾਂਗੇ ਟੋਟਲ ਵੋਲਟੇਜ ਅਤੇ ਕਰੰਟ ਨਾਲ, ਇੱਥੋਂ ਪਤਾ ਲੱਗੇਗਾ। ਓਕੇ ਜੀ, ਹੁਣ ਇਸ ਤੋਂ ਬਾਅਦ ਦੇਖੋ ਜੀ ਅਸੀਂ ਕੱਢ ਰਹੇ ਹਾਂਗੇ ਦੋ ਕਰੰਟ। ਪਹਿਲਾ ਕਰੰਟ ਕੱਢਣਾ ਜੀ ਅਸੀਂ IW, ਅਸੀਂ ਡਾਇਗਰਾਮ ਲੈ ਕੇ ਆਉਣੇ ਇੱਥੇ ਪਹਿਲਾਂ। ਇੱਥੋਂ ਸਾਡੇ ਕੋਲ ਕੀ ਆਇਆ ਹੈਗਾ, ਇੱਥੋਂ ਸਾਡੇ ਕੋਲ ਇਹ ਵਾਲਾ ਜਿਹੜਾ ਕਰੰਟ ਹੈਗਾ, ਇਹ ਵਾਲਾ ਜਿਹੜਾ ਕਰੰਟ ਆ ਸਾਡਾ, ਇਹ ਕਰੰਟ ਸਾਡਾ ਸਾਡੇ ਰੀਡਿੰਗ ਮੀਟਰ ਨੇ ਪੜ੍ਹ ਕੇ ਦੇ ਤੀ। ਜਿਹੜਾ ਕੋਸ ਫਾਈ ਆਇਆ, ਕੋਸ ਫਾਈ ਕੀ ਹੁੰਦਾ ਹੈਗਾ, ਇਹ ਫਾਈ ਕੀ ਹੁੰਦਾ ਹੈਗਾ, ਇਟ ਇਜ਼ ਦਾ ਐਂਗਲ ਬਿਟਵੀਨ ਵੋਲਟੇਜ ਐਂਡ ਕਰੰਟ। ਕਿਹੜਾ ਕਰੰਟ, ਨੋ ਲੋਡ ਕਰੰਟ, ਕਿਹੜੀ ਵੋਲਟੇਜ, ਟੋਟਲ ਵੋਲਟੇਜ। ਤਾਂ ਵੋਲਟੇਜ ਕਿਹੜੀ ਹੈਗੀ ਸਾਡੀ, ਟੋਟਲ ਵੋਲਟੇਜ ਆਹ, ਅਤੇ ਨੋ ਲੋਡ ਕਰੰਟ ਜਿਹੜਾ ਸਾਡਾ ਹੈਗਾ ਉਹ ਕਿੰਨਾ ਹੈਗਾ ਇਹ।
तो जिहड़ा ये कॉस जे असीं कॉस इनवर्स कर लीए इतों कॉस इनवर्स करके जिहड़ा थीटा निकलेगा वो साडा ए वाला आएगा आह वाला जिहड़ा कि असीं कहिंदे नो लोड पावर फैक्टर जिहड़ा हुंदा नो लोड जिहड़ा एंगल हुंदा वो कितना हुंदा गा 70 तों लैके 85 डिग्री तक जिहड़ा कि बहुत घट बहुत ज़्यादा हुंदा गा एंगल ज़्यादा हुंदा ते पावर फैक्टर जिहदा बहुत माड़ा हुंदा क्यों हुंदा क्योंकि आ जिहड़ा मैग्नेटाइजिंग करंट हुंदा वड्डा हुंदा गा तां करके जिहड़ा साडा रिजल्टेंट हुंदा इधर वध चुकिया होया हुंदा ठीक है जी जिन्हें फेजरों बारे पता ठीक है नहीं उपर लिंक आ रहा वो फेजरों बारे चंगी तरह सीखना इधर क्यों चुकया होगा उधर क्यों होगा दो जी आई एम ते आई डबल्यू आदा रिजल्टेंट किमें निकलो सारिया गलों बारे उपर डिस्कशन की हुई है वो वीडियो जाके चैक कर सकते हो तो हुण साडे कोले देखो इस तो बाद जी जे किसी ने ट्रिग्नोमेट्री थोड़ी जी पढ़ी हुई है उन्होंने पता होगा जिहड़ा ये एंगल हैगा ये वाला एंगल इस एंगल के सामने हुंदा परपेंडिकुलर तो जे कदे भी असीं परपेंडिकुलर कढ़ना होवे परपेंडिकुलर हमेशा निकलता हुंदा गा हाइपोटन्यूस मल्टीप्लाई बाय हाँ जी हाइपोटन्यूस मल्टीप्लाई बाय साइन थीटा जो बेस कटना हो कितों निकलता हों शायद तुम्हें पता होगा पंडित बद्री प्रसाद आला हर हर बोले सोना चांदी तोले तो कॉस की जी असी जी पी अपॉन एच है जरा पी अपॉन जो सा एच हों कि बराबर होंगे देखो जी पी अपॉन एच सा कि बराबर होंगे साइन के बराबर होंगे ना तो असं एच नक के इधर लैके गए हुए आह फार्मूला उतो बनया हुआ साड़ी आह ट्रैंगल जिनी कि आह देख रहे हो देखो आह ट्रैंगल देखो इन्नी क एक ट्रैंगल देखो जी तुसी इन्नी ट्रैंगल देखो राजे आ वाली ए वाली एहदे विच हाइपोटेन्यूज किहड़ा ए वाला आ वाला हाइपोटेन्यूज जिहड़ा तुहाडा आई नॉट आई नॉट जिहड़ा तुहाडा ए वाला गा इह तुहाडा हाइपोटेन्यूज है ना तो हाइपोटेन्यूज तुहाडा हैगा आई नॉट तो असी पी अच्छा पी साडा की आ वाला पी साडा की है जिहड़ा हेठां जा रहा है ये बराबर है ना दोनों आह एंगल आह जिन्ना उन्ना ही आह है ना तो असी आई एम लिखांगे असी लिखांगे जिहड़ा परपेंडिकुलर हुंदा दैट इज इक्वल टू परपेंडिकुलर किहदे इक्वल हुंदा हाइपोटेन्यूज जिहड़ा कि हैगा साडा आई नॉट मल्टीप्लाई बाय साइन थीटा जिहड़ा साडा थीटा आएगा इहनूं आपां साइन नाल मल्टीप्लाई करके इत्थों साडा किहड़ा करंट किहड़ा करंट आजूगा मैग्नेटाइजिंग करंट आजूगा तो जे असी कढ़नांगा वर्किंग करंट तां वर्किंग साइड करंट साडा कित्थों आऊगा इसे आई नॉट नूं असी गुणा करांगे कॉस थीटा नाल क्योंकि साडे कोले कॉस थीटा दी वैल्यू की हुंदी आ बेस अपॉन हाइपोटेन्यूज असी की पढ़दे हुंदे आ देखो बेस अपॉन हाइपोटेन्यूज इज इक्वल टू की हुंदा गा साडा हांजी कॉस हुंदा गा तो जी असी बी की वैल्यू कटनी असं एच इधर लै जाएंगे एच कॉस थीटा इज इक्वल टू की होंगे बेस हों तो एच बेस साडा की है बेस साडा आह वाला साडा बेस सीगा इधर इधरों देख रहे हैं कि असी आह हेठां वाला पासा तो साडा बेस सीगा बेस साडा किवें निकलेगा हाइपोटेन्यूस नूं असी कॉस थीटा नाल मल्टीपाई करके ठीक है जी इतों की होएगा जिहड़े दोनों फेजरां ने गिया ये आई डबल्यू आह वाली आई डबल्यू तो आई एम ये 90 डिग्री तो नहीं तो असं कह सकते हैं कि जिहड़ा साडा आई नॉट हुंदा दैट इज इक्वल टू रूट आई एम का स्केयर प्लस आई डबल्यू का स्केयर तो साढ़े को जी गल कर रहे थे असं की कुछ कटना गा तो साढ़े को आग तीन आ गया राजे आ तो सूँ उन्हें देता मीटर ने आई एम तो सूँ मीटर नहीं देता पढ़ के आई एम असं किमें कट लिया इस मीटर के उपर जो करंट आया उस करंट में जो असं गुणा किया साइन थीटे तो साडा आई एम आ गया तो जो असी आई नॉट को गुणा किया कॉस थीटे तो यह साडा आई डबल्यू आ गया साइन थीटे किया आई एम आ गया कॉस थीटे किया आई नॉट ना सा आ गया आई डबल्यू आ गया रह गए साढ़े आर नॉट तो एक्स नॉट हूँ देखो जी ध्यान देखो जी कि साढ़े को जी आह डायग्राम आ डायग्राम देखो जी सा इतने वोल्टेज हैगी साड़ी वी वन वोल्टेज हैगी ठीक है ये जी वोल्टेज है कितने कितने लगी हुई हैगी साड़ी यह जाके इतने जुड़िया हुआ ना पॉजिटिव टर्मीनल जरा यह टर्मीनल कितने जुड़िया हुआ इतने जुड़िया हुआ तो जो ये अंदर वाला करंट असं क्ढना गा या फिर ए कह लो भी जी आ रजिस्टेंस यदि क्ढनी आ तो रजिस्टेंस होंगी वोल्टेज डिवाइड बाय करंट तो ये अक्रॉस वोल्टेज किन्नी हैगी वी वन तो इतने जरा जरे सा जो करंट है उसी आई डबल्यू कट चुके ऑलरेडी वो इतने तो वोल्टेज में जो आई डबल्यू मल्टीप्लाई डिवाइड करा साढ़े को इतों रजिस्टेंस आजगी आर नॉट आजगी कोर की प्लस जे असी इतने कटना एक्स नॉट साडा किमें निकलूगा ए भी जी सा पैरल के ना दोनों तो इतने भी जी वोल्टेज आएगी कि आएगी वी वन ही आएगी ना तो करंट इतना आपका लिखा जाएगा की लिखा जाएगा आई एम ताडे को फार्मूला की बन गया जी लो देखो ताडे को इतने फार्मूला बन गया आई एम का आई एम साडा की फार्मूला गा साढ़े को फार्मूला बन गया जी आर नॉट का आर नॉट का फार्मूला वी वन डिवाइड बाय हाँ जी आई वर्किंग एक्स नॉट का फार्मूला गा वी वन डिवाइड बाय आई मैगनेट तो साढ़े को सारिया वैल्यूज आ चुकी ने तो असी नो लोड के कुछ याद किया गा नो लोड के सब तो पहली गल असी याद किया गा नो लोड टैसट साडा कारे वास्ते हुंदा गा किस किस चीज़ वास्ते हुंदा गा नो लोड टैसट साडा हुंदा गा
टू फाइंड द आयरन लॉस टू फाइंड द ये साडे कारे वास्ते हुंदा है कोर लॉस इज यूज्ड टू ये साडा जिहड़ा ओपन सर्किट टेस्ट हुंदा ये आयरन लॉस या फिर कॉन्सटेंट लॉस या फिर असीं कहिंदे हां कि साडे कोर लॉस फाइंड करन वास्ते हुंदा। अगली गल की है कि जिहड़े साडे इंस्ट्रूमेंट्स हुंदे हैगे दे आर ऑलवेज कनैक्टेड इन एल वी साइड जिहड़ी साडी एच वी साइड है साडी ओपन हुंदी। अगली गल सब तो पहला कढ़ा जांदा है पावर फैक्टर जिहड़ा कि हुंदा है नो लोड वेले बहुत ज़्यादा घट ये कितों कढ़ा जांदा जिहड़ी साडी वाट मीटर की रीडिंग हुंदी है डिवाइड किया जाता उहनूं वोल्टेज ते करंट दे नाल। उस तो बाद कढ़ा जाता साडा मैगनेटाइजिंग करंट मैगनेटाइजिंग करंट जो होंगे वो किमें निकलता आई नॉट को साइन थीटे नाल गुणा करेंगे आई डबल्यू जो होंगे आई नॉट को असं कॉस थीटे नाल गुणा करेंगे कॉस थीटा असं इतने कढ़ी बैठे हैं कॉस तो साइन किमें बनावेंगे शायद तुम्हें पता ही होगा कॉस तो साइन मान लो साढ़े को कॉस थीटा आ गया कॉस थीटा आ गया साडा 0.35 तो असं करेंगे इन इधर लै जाएंगे असं कहेंगे थीटे की वैल्यू की है कि कॉस इनवर्स 0.35 असं इतने कट के देख लें भी बनती कि जिन्हें भी कि जिस भी एंगल के उपर बनूगी मान लो 0.35 जी बनी है इस बनी है साड़ी 20 डिग्री के एंगल के उपर तो असं साइन 20 की वैल्यू भर लेंगे उस बार असं साइन 20 तो इतने आ साइन 20 लिखा हुआ एंगल आह वाला थीटा तो सेम ही हैगा इतने एक बार थीटे की साइन वाले वैल्यू लैती हुई है एक बार इन कॉस ना लेता हुआ क्योंकि दोनों आई एम तो आई डबल्यू आपस के 90 डिग्री के उपर होंगे तो इन्हों दोनों जोड़ के जो सा बनता है टोटल करंट बनता है जिन्होंने असं आई नॉट कहने उस तो बाद साढ़े को है ए वाला आर नॉट असं किमें करते हैं टोटल वोल्टेज डिवाइड बाय वर्किंग एक्स नॉट किमें करते हैं टोटल वोल्टेज डिवाइड बाय मैग्नेटाइजिंग करंट यह साड़ी सारी थ्योरी है जी सारी न्यूमेरिकल ये सॉल्व हो जाएंगे है साडा ओपन सर्किट टेस्ट ठीक है जी ये है जी। असीं तां करके इंस्ट्रूमेंट्स क्यों करते हैं एल वी वाले पास क्यों कनैक्ट करते हैं सो दैट एक करंट जो इधरले पास फ्लो हो एल वी वाले पास इन्ना क होवे भी साडे इंस्ट्रूमेंट्स उन्हूं सौखा पढ़ लैन एच वी वाले पास करंट एक तो पहले ही घट हों बट जो नाल असी नो लोड के उपर चलावे तो करंट साडा होर भी घट होएगा तो जो इन्ना छोटा करंट होएगा ये साडे इंस्ट्रूमेंट्स के मैयर नहीं होना है ये गल बारे पता लग गया जी। अगे चल देंगे हुण साडे कोले की वैल्यूज आउणगे इत्थे देखो इत्थे साडे कोले की आएगा देखो ये साडे कोले एक तो जिहड़ी साडी इहदी रीडिंग हैगी इस रीडिंग का असीं नाम लिख लैंदे हैगे वाटेज दे विच आऊगी ना रीडिंग इहदा असीं नाम लिख लैंदे हैगे डबल्यू नॉट नॉट का मतलब होंदा नो लोड के उपर पैदा हुई टोटल पावर तो इस वोल्टेज का नाम लिखते हैं असीं प्राइमरी वोल्टेज वी वन तो जिहड़ा इह करंट आ गया सानूं पता ना किहड़ा करंट आ इह टोटल करंट आ ना साडा तो टोटल करंट साडा टोटल करंट इहनूं असीं कहांगे आई नॉट ये दो करंट जो होर असं पढ़े थे भी आई नॉट होंगे के डबल्यू होंगे गा वो हजे असं कटे नहीं है सू पता नहीं है सू तो यह टोटल करंट पता लगेगा इतों ओके जी क्लीयर होगी जी ये गल हूँ देखो साढ़े को आएगा देखो जी साढ़े को एक सू पता डबल्यू नॉट साडा की हैगा नो लोड पावर कंज्यूम्ड पावर कंज्यूम्ड नो लोड के उपर जी टोटल पावर कंज्यूम हुई है तो जी भी रीडिंग होगी यह रीडिंग ही साढ़े आयरन लॉसिज हो यही साढ़े आयरन लॉसिज हो गए जी उपर रीडिंग आ गई वी वन जी साड़ी हैगी की हैगी अपलाइड वोल्टेज वोल्ट मीटर लगाना तो जरूरी है बच्चे तो कि असी उन्नी ही वोल्टेज दे जिनी रेटड है रेटड वोल्टेज तो घट या वध नहीं हो सकती हैगी अपलाइड वोल्टेज असी चैक करने वास्ते असी वोल्ट मीटर लगाया हुआ प्लस जोड़ा ए हैगा जो सा एम मीटर हैगा एम मीटर साडा कारे वास्ते लगाया हुआ है यह साडा नो लोड करंट जो होंगे नो लोड करंट को मेयर करने वास्ते नो लोड करंट को मेयर करने वास्ते असी इनू यूज़ किया हुआ ओके जी। हुण असीं जे असीं फार्मूला लिखिए पावर का फार्मूला क्योंकि एसी सप्लाई है कि डीसी का ट्रांसफार्मर चलता ही नहीं है तो वह वी इंटू आई इंटू कॉस थीटा तो साडे कोल जिहड़े इंस्ट्रूमेंट्स लगे हुए हैं कि वैल्यू पढ़ रहे हैं एक तो पावर पढ़ रहे हैं ना डबल्यू द्वारा पावर पढ़ी जाएगी नो लोड पावर तो जिहड़ा वोल्टेज हैगी ये भी पढ़ी जा सके पढ़ेगी आ जिहड़ा साडा वोल्ट मीटर है ये साडी वी पढ़ लेगा साडा करंट भी पढ़िया जाएगा आह वाला कॉस पाई इत्थे असीं पावर फैक्टर कोई वक्खरा नहीं लगाया हुआ है तो साडे कोल इत्थे की आ पावर की वैल्यू है जिहड़ी साडी टोटल पावर की ने दसी है कि सानू डबल्यू नॉट ने यह पावर आई है साडी नो लोड के उपर वोल्टेज असी कितनी दित्ती हैगी वी वन करंट असी कितना दित्ता है जिहड़ा नो लोड करंट आ सी उही जा रहा ना साडे अंदर आई नॉट बट आ नहीं सानू पता हैगा ये हजे फाइंड करना तां कॉस वाई तो कॉस वाई जे असी कढ़णा है बाकी सारी चीज़ां नोन ने गियां तां असी कहांगे डबल्यू नॉट डिवाइड बाय वी वन इंटू आई नॉट तो पहला फार्मूला बन गया जी पावर फैक्टर जे असी पता करना होवे नो लोड के उपर फाई नॉट नो लोड के उपर पावर फैक्टर फाइंड करने वास्ते असी की करांगे टोटल पावर नूं डिवाइड कर देंगे टोटल वोल्टेज ते करंट नाल इत्थों पता लगेगा ओके जी। हुण इस तों बाद देखो जी असी कढ़ने आंगे दो करंट पहला करंट कढ़ना जी असी आई डबल्यू असी डायग्राम लैके आउणे इत्थे पहलां तां इत्थों साडे कोल की आया इत्थों साडे कोल ए वाला जिहड़ा करंट हैगा ए वाला जिहड़ा करंट आ साडा ये करंट साडा साडे रीडिंग मीटर ने पढ़ के देती जिहड़ा कॉस फाई आया कॉस फाई की हुंदा हैगा इह फाई की हुंदा हैगा इट इज़ द एंगल बिटवीन वोल्टेज एंड करंट कि करंट नो लोड करंट कि वोल्टेज टोटल वोल्टेज तो वोल्टेज कि टोटल वोल्टेज आह तो नो लोड करंट जो सा कि ए
ਤਾਂ ਜਿਹੜਾ ਇਹ ਕੋਸ ਜੇ ਅਸੀਂ ਕੋਸ ਇਨਵਰਸ ਕਰ ਲਈਏ ਇੱਥੋਂ ਕੋਸ ਇਨਵਰਸ ਕਰਕੇ ਜਿਹੜਾ ਥੀਟਾ ਨਿਕਲੇਗਾ ਉਹ ਸਾਡਾ ਇਹ ਵਾਲਾ ਆਏਗਾ ਆਹ ਵਾਲਾ ਜਿਹੜਾ ਕਿ ਅਸੀਂ ਕਹਿੰਦੇ ਨੋ ਲੋਡ ਪਾਵਰ ਫੈਕਟਰ ਜਿਹੜਾ ਹੁੰਦਾ ਨੋ ਲੋਡ ਜਿਹੜਾ ਐਂਗਲ ਹੁੰਦਾ ਉਹ ਕਿੰਨਾ ਹੁੰਦਾ ਹੈਗਾ 75 ਤੋਂ ਲੈ ਕੇ 85 ਡਿਗਰੀ ਤੱਕ ਜਿਹੜਾ ਕਿ ਬਹੁਤ ਘੱਟ ਬਹੁਤ ਜ਼ਿਆਦਾ ਹੁੰਦਾ ਹੈਗਾ ਐਂਗਲ ਜ਼ਿਆਦਾ ਹੁੰਦਾ ਅਤੇ ਪਾਵਰ ਫੈਕਟਰ ਜਿਹਦਾ ਬਹੁਤ ਮਾੜਾ ਹੁੰਦਾ ਕਿਉਂ ਹੁੰਦਾ ਕਿਉਂਕਿ ਆਹ ਜਿਹੜਾ ਮੈਗਨੇਟਾਈਜ਼ਿੰਗ ਗ੍ਰਾਂਡ ਹੁੰਦਾ ਇਹ ਵੱਡਾ ਹੁੰਦਾ ਹੈਗਾ ਤਾਂ ਕਰਕੇ ਜਿਹੜਾ ਸਾਡਾ ਰਿਜ਼ਲਟੈਂਟ ਹੁੰਦਾ ਉਹ ਇੱਧਰ ਵੱਧ ਚੁੱਕਿਆ ਹੋਇਆ ਹੁੰਦਾ ਠੀਕ ਹੈ ਜੀ ਜਿਹਨਾਂ ਨੂੰ ਫੇਜ਼ਰਾਂ ਬਾਰੇ ਪਤਾ ਠੀਕ ਹੈ ਨਹੀਂ ਉੱਪਰ ਲਿੰਕ ਆ ਰਿਹਾ ਉਹ ਫੇਜ਼ਰਾਂ ਬਾਰੇ ਚੰਗੀ ਤਰ੍ਹਾਂ ਸਿੱਖਣਾ ਇੱਧਰ ਕਿਉਂ ਚੁੱਕਿਆ ਹੋਏਗਾ ਉੱਧਰ ਕਿਉਂ ਹੋਏਗਾ ਇਹ ਦੋ ਜਿਹੜੀਆਂ ਆਈ ਐਮ ਅਤੇ ਆਈ ਡਬਲਯੂ ਆ ਇਹਦਾ ਰਿਜ਼ਲਟੈਂਟ ਕਿਵੇਂ ਨਿਕਲੂ ਇਹ ਸਾਰੀਆਂ ਗੱਲਾਂ ਬਾਰੇ ਉੱਪਰ ਡਿਸਕਸ਼ਨ ਕੀਤੀ ਹੋਈ ਆ ਉਹ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ ਤਾਂ ਹੁਣ ਸਾਡੇ ਕੋਲ ਦੇਖੋ ਇਸ ਤੋਂ ਬਾਅਦ ਜੀ ਜੇ ਕਿਸੇ ਨੇ ਟ੍ਰਿਗਨੋਮੈਟਰੀ ਥੋੜ੍ਹੀ ਜਿਹੀ ਪੜ੍ਹੀ ਹੋਈ ਆ ਉਹਨਾਂ ਨੂੰ ਪਤਾ ਹੋਏਗਾ ਜਿਹੜਾ ਇਹ ਐਂਗਲ ਹੈਗਾ ਇਹ ਵਾਲਾ ਐਂਗਲ ਇਸ ਐਂਗਲ ਦੇ ਸਾਹਮਣੇ ਹੁੰਦਾ ਪਰਪੈਂਡੀਕੁਲਰ ਅਤੇ ਜੇ ਕਦੇ ਵੀ ਅਸੀਂ ਪਰਪੈਂਡੀਕੁਲਰ ਕੱਢਣਾ ਹੋਵੇ ਪਰਪੈਂਡੀਕੁਲਰ ਹਮੇਸ਼ਾ ਨਿਕਲਦਾ ਹੁੰਦਾ ਹੈਗਾ ਹਾਈਪੋਟਨਿਊਸ ਮਲਟੀਪਲਾਈ ਬਾਏ ਹਾਂਜੀ ਹਾਈਪੋਟਨਿਊਸ ਮਲਟੀਪਲਾਈ ਬਾਏ ਸਾਈਨ ਥੀਟਾ ਅਤੇ ਜੇ ਬੇਸ ਕੱਢਣਾ ਹੋਵੇ ਇਹ ਕਿੱਥੋਂ ਨਿਕਲਦਾ ਹੁੰਦਾ ਸ਼ਾਇਦ ਤੁਹਾਨੂੰ ਪਤਾ ਹੋਏਗਾ ਪੰਡਿਤ ਬੱਦਰੀ ਪ੍ਰਸਾਦ ਵਾਲਾ ਹਰ ਹਰ ਬੋਲੇ ਸੋਨਾ ਚਾਂਦੀ ਤੋਲੇ ਤਾਂ ਕੋਸ ਦੀ ਜਿਹੜੀ ਅਸੀਂ ਜਿਹੜੀ ਪੀ ਅਪੋਨ ਐਚ ਆ ਜਿਹੜਾ ਸੀ ਪੀ ਅਪੋਨ ਜਿਹੜਾ ਸਾਡਾ ਐਚ ਹੁੰਦਾ ਹੈਗਾ ਉਹ ਕਿਹਦੇ ਬਰਾਬਰ ਹੁੰਦਾ ਦੇਖਿਓ ਜੇ ਪੀ ਅਪੋਨ ਐਚ ਸਾਡਾ ਕਿਹਦੇ ਬਰਾਬਰ ਹੁੰਦਾ ਸਾਈਨ ਦੇ ਬਰਾਬਰ ਹੁੰਦਾ ਨਾ ਤਾਂ ਅਸੀਂ ਆਹ ਐਚ ਨੂੰ ਚੱਕ ਕੇ ਇੱਧਰ ਲੈ ਕੇ ਗਏ ਹੋਏ ਹਾਂ ਆਹ ਫਾਰਮੂਲਾ ਉੱਥੋਂ ਬਣਿਆ ਹੋਇਆ ਸਾਡੀ ਆਹ ਟ੍ਰੈਂਗਲ ਜਿੰਨੀ ਕੁ ਤੁਸੀਂ ਆਹ ਦੇਖ ਰਹੇ ਹੋ ਦੇਖੋ ਆਹ ਟ੍ਰੈਂਗਲ ਦੇਖੋ ਇੰਨੀ ਕੁ ਆਹ ਵਾਲੀ ਇਹ ਵਾਲੀ ਇਹਦੇ ਵਿੱਚ ਹਾਈਪੋਟਨਿਊਸ ਕਿਹੜਾ ਇਹ ਵਾਲਾ ਆਹ ਵਾਲਾ ਹਾਈਪੋਟਨਿਊਸ ਜਿਹੜਾ ਤੁਹਾਡਾ ਆਈ ਨੋਟ ਆ ਆਈ ਨੋਟ ਆ ਜਿਹੜਾ ਤੁਹਾਡਾ ਇਹ ਵਾਲਾ ਹੈਗਾ ਇਹ ਤੁਹਾਡਾ ਹਾਈਪੋਟਨਿਊਸ ਹੈ ਨਾ ਤਾਂ ਹਾਈਪੋਟਨਿਊਸ ਤੁਹਾਡਾ ਹੈਗਾ ਆਈ ਨੋਟ ਤਾਂ ਅਸੀਂ ਪੀ ਅੱਛਾ ਪੀ ਸਾਡਾ ਕੀ ਆ ਆਹ ਵਾਲਾ ਪੀ ਸਾਡਾ ਕੀ ਆ ਜਿਹੜਾ ਹੇਠਾਂ ਜਾ ਰਿਹਾ ਹੈਗਾ ਆਹ ਇਹਦੇ ਬਰਾਬਰ ਆ ਨਾ ਦੋਨੇ ਆਹ ਐਂਗਲ ਆਹ ਜਿੰਨਾ ਉਨਾ ਹੀ ਆਹ ਹੈ ਨਾ ਤਾਂ ਅਸੀਂ ਆਈ ਐਮ ਲਿਖਾਂਗੇ ਅਸੀਂ ਲਿਖਾਂਗੇ ਜਿਹੜਾ ਪਰਪੈਂਡੀਕੁਲਰ ਹੁੰਦਾ ਦੈਟ ਇਜ਼ ਇਕੁਅਲ ਟੂ ਪਰਪੈਂਡੀਕੁਲਰ ਕਿਹਦੇ ਇਕੁਅਲ ਹੁੰਦਾ ਹਾਈਪੋਟਨਿਊਸ ਜਿਹੜਾ ਕੀ ਹੈਗਾ ਸਾਡਾ ਆਈ ਨੋਟ ਮਲਟੀਪਲਾਈ ਬਾਏ ਸਾਈਨ ਥੀਟਾ ਜਿਹੜਾ ਇਹ ਸਾਡਾ ਥੀਟਾ ਹੈਗਾ ਇਹਨੂੰ ਆਪਾਂ ਸਾਈਨ ਨਾਲ ਮਲਟੀਪਲਾਈ ਕਰਕੇ ਇੱਥੋਂ ਸਾਡਾ ਕਿਹੜਾ ਕਰੰਟ ਆ ਜੂਗਾ ਮੈਗਨੇਟਾਈਜ਼ਿੰਗ ਕਰੰਟ ਆ ਜੂਗਾ ਅਤੇ ਜੇ ਅਸੀਂ ਕੱਢਣਾ ਗਾ ਵਰਕਿੰਗ ਕਰੰਟ ਤਾਂ ਵਰਕਿੰਗ ਕਰੰਟ ਸਾਡਾ ਕਿੱਥੋਂ ਆਊਗਾ ਏਸੀ ਆਈ ਨੋਟ ਨੂੰ ਅਸੀਂ ਗੁਣਾ ਕਰਾਂਗੇ ਕੋਸ ਥੀਟਾ ਨਾਲ ਕਿਉਂਕਿ ਸਾਡੇ ਕੋਲ ਕੋਸ ਥੀਟੇ ਦੀ ਵੈਲਿਊ ਕੀ ਹੁੰਦੀ ਆ ਬੇਸ ਅਪੋਨ ਹਾਈਪੋਟਨਿਊਸ ਅਸੀਂ ਕੀ ਭਰਦੇ ਹੁੰਦੇ ਹਾਂ ਦੇਖੋ ਬੇਸ ਅਪੋਨ ਹਾਈਪੋਟਨਿਊਸ ਇਜ਼ ਇਕੁਅਲ ਟੂ ਕੀ ਹੁੰਦਾ ਹੈਗਾ ਸਾਡਾ ਹਾਂਜੀ ਕੋਸ ਹੁੰਦਾ ਹੈਗਾ ਅਤੇ ਜੇ ਅਸੀਂ ਬੀ ਦੀ ਵੈਲਿਊ ਕੱਢਣੀ ਅਸੀਂ ਐਚ ਇੱਧਰ ਲੈ ਜਾਂਗੇ ਐਚ ਕੋਸ ਥੀਟਾ ਇਜ਼ ਇਕੁਅਲ ਟੂ ਕੀ ਹੁੰਦਾ ਹੈਗਾ ਬੇਸ ਹੁੰਦਾ ਹੈਗਾ ਤਾਂ ਐਚ ਬੇਸ ਸਾਡਾ ਕੀ ਆ ਬੇਸ ਸਾਡਾ ਆਹ ਵਾਲਾ ਸਾਡਾ ਬੇਸ ਸੀਗਾ ਇੱਧਰੋਂ ਦੇਖ ਰਹੇ ਹਾਂਗੇ ਅਸੀਂ ਆਹ ਹੇਠਾਂ ਵਾਲਾ ਪਾਸਾ ਹੈਗਾ ਤਾਂ ਸਾਡਾ ਬੇਸ ਸੀਗਾ ਬੇਸ ਸਾਡਾ ਕਿਵੇਂ ਨਿਕਲਿਆ ਹਾਈਪੋਟਨਿਊਸ ਨੂੰ ਅਸੀਂ ਕੋਸ ਥੀਟੇ ਨਾਲ ਮਲਟੀਪਲਾਈ ਕਰਦੇ ਠੀਕ ਹੈ ਜੀ ਇੱਥੋਂ ਕੀ ਹੋਏਗਾ ਜਿਹੜੇ ਦੋਨੇ ਫੇਜ਼ਰਾਂ ਨੇਗੀਆਂ ਇਹ ਆਈ ਡਬਲਯੂ ਆਹ ਵਾਲੀ ਆਈ ਡਬਲਯੂ ਅਤੇ ਆਈ ਐਮ ਇਹ 90 ਡਿਗਰੀ 'ਤੇ ਨੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਸਾਡਾ ਆਈ ਨੋਟ ਹੁੰਦਾ ਦੈਟ ਇਜ਼ ਇਕੁਅਲ ਟੂ ਰੂਟ ਆਈ ਐਮ ਦਾ ਸਕੇਅਰ ਪਲੱਸ ਆਈ ਡਬਲਯੂ ਦਾ ਸਕੇਅਰ ਤਾਂ ਸਾਡੇ ਕੋਲ ਜਿਹੜੀਆਂ ਅਸੀਂ ਗੱਲ ਕਰ ਰਹੇ ਸੀਗੇ ਅਸੀਂ ਕੀ ਕੁਛ ਕੱਢਣਾ ਗਾ ਤਾਂ ਸਾਡੇ ਕੋਲ ਆਹ 3 ਆ ਗਏ ਰਾਜੇ ਆਹ ਤਾਂ ਸਾਨੂੰ ਉਹਨੇ ਦੇਤਾ ਸੀਗਾ ਮੀਟਰ ਨੇ ਆਈ ਐਮ ਤਾਂ ਸਾਨੂੰ ਮੀਟਰ ਨਹੀਂ ਦੇਤਾ ਪੜ੍ਹ ਕੇ ਆਈ ਐਮ ਅਸੀਂ ਕਿਵੇਂ ਕੱਢ ਲਿਆ ਇਸ ਮੀਟਰ ਦੇ ਉੱਪਰ ਜਿਹੜਾ ਕਰੰਟ ਆਇਆ ਸੀਗਾ ਉਸ ਕਰੰਟ ਨੂੰ ਜਦੋਂ ਅਸੀਂ ਗੁਣਾ ਕੀਤਾ ਸਾਈਨ ਥੀਟੇ ਨਾਲ ਤਾਂ ਸਾਡਾ ਆਈ ਐਮ ਆ ਗਿਆ ਤਾਂ ਜਦੋਂ ਅਸੀਂ ਆਈ ਨੋਟ ਨੂੰ ਗੁਣਾ ਕੀਤਾ ਕੋਸ ਥੀਟੇ ਨਾਲ ਤਾਂ ਇਹ ਸਾਡਾ ਆਈ ਡਬਲਯੂ ਆ ਗਿਆ ਸਾਈਨ ਥੀਟੇ ਨਾਲ ਕੀਤਾ ਆਈ ਐਮ ਆ ਗਿਆ ਕੋਸ ਥੀਟੇ ਨਾਲ ਕੀਤਾ ਆਈ ਨੋਟ ਨੂੰ ਤਾਂ ਸਾਡਾ ਕੀ ਆ ਗਿਆ ਆਈ ਡਬਲਯੂ ਆ ਗਿਆ ਰਹਿ ਗਏ ਸਾਡੇ ਆਰ ਨੋਟ ਅਤੇ ਐਕਸ ਨੋਟ ਹੁਣ ਦੇਖੋ ਜੀ ਧਿਆਨ ਨਾਲ ਦੇਖੋ ਜੀ ਕਿ ਸਾਡੇ ਕੋਲ ਜਿਹੜੀ ਆਹ ਡਾਇਗਰਾਮ ਆ ਆਹ ਡਾਇਗਰਾਮ ਦੇਖੋ ਜਿਹੜੀ ਸਾਡੀ ਇੱਥੇ ਵੋਲਟੇਜ ਹੈਗੀ ਸਾਡੀ ਇਹ ਵੀ ਵਨ ਵੋਲਟੇਜ ਹੈਗੀ ਠੀਕ ਹੈ ਇਹ ਜਿਹੜੀ ਵੋਲਟੇਜ ਹੈ ਸਾਡੀ ਕਿੱਥੇ ਕਿੱਥੇ ਲੱਗੀ ਹੋਈ ਹੈਗੀ ਸਾਡੀ ਇਹ ਜਾ ਕੇ ਇੱਥੇ ਜੁੜਿਆ ਹੋਇਆ ਨਾ ਪੋਜ਼ਿਟਿਵ ਟਰਮੀਨਲ ਆ ਜਿਹੜਾ ਇਹ ਟਰਮੀਨਲ ਕਿੱਥੇ ਜੁੜਿਆ ਹੋਇਆ ਇੱਥੇ ਜੁੜਿਆ ਹੋਇਆ ਤਾਂ ਜਦੋਂ ਇਹਦੇ ਅੰਦਰ ਵਾਲਾ ਕਰੰਟ ਅਸੀਂ ਕੱਢਣਾ ਗਾ ਜਾਂ ਫਿਰ ਐਂ ਕਹਿ ਲਓ ਵੀ ਜਿਹੜੀ ਆਹ ਰਜਿਸਟੈਂਸ ਇਹਦੀ ਕੱਢਣੀ ਆ ਤਾਂ ਰਜਿਸਟੈਂਸ ਹੁੰਦੀ ਆ ਵੋਲਟੇਜ ਡਿਵਾਈਡ ਬਾਏ ਕਰੰਟ ਤਾਂ ਇਹਦੇ ਅਕਰੋਸ ਵੋਲਟੇਜ ਕਿੰਨੀ ਹੈਗੀ ਵੀ ਵਨ ਅਤੇ ਇੱਥੇ ਜਿਹੜਾ ਜਿਹੜਾ ਕਰੰਟ ਹੈਗਾ ਉਹ ਅਸੀਂ ਆਈ ਡਬਲਯੂ ਕੱਢ ਚੁੱਕੇ ਹਾਂ ਆਲਰੇਡੀ ਉਹ ਇੱਥੇ ਤਾਂ ਵੋਲਟੇਜ ਨੂੰ ਜਦੋਂ ਅਸੀਂ ਆਈ ਡਬਲਯੂ ਨਾਲ ਮਲਟੀਪਲਾਈ ਡਿਵਾਈਡ ਕਰਾਂਗੇ ਸਾਡੇ ਕੋਲ ਇੱਥੋਂ ਰਜਿਸਟੈਂਸ ਆ ਜੂਗੀ ਆਰ ਨੋਟ ਆ ਜੂਗੀ ਕੋਰ ਦੀ ਪਲੱਸ ਜੇ ਅਸੀਂ ਇੱਥੇ ਕੱਢਣਾ ਹੋਵੇ ਐਕਸ ਨੋਟ ਸਾਡਾ ਕਿਵੇਂ ਨਿਕਲੂਗਾ ਇਹ ਵੀ ਜਿਹੜੀ ਸਾਡੀ ਆ ਪੈਰਲ ਦੇ ਵਿੱਚ ਹੈ ਨਾ ਦੋਨੇ ਤਾਂ ਇੱਥੇ ਵੀ ਜਿਹੜੀ ਵੋਲਟੇਜ ਆਏਗੀ ਕਿਹੜੀ ਆਏਗੀ ਵੀ ਵਨ ਹੀ ਆਏਗੀ ਨਾ ਅਤੇ ਕਰੰਟ ਇਹ ਤਾਂ ਆਪਦਾ ਲਿਖਿਆ ਜਾਏਗਾ ਕੀ ਲਿਖਿਆ ਜਾਏਗਾ ਆਈ ਐਮ ਤਾਂ ਸਾਡੇ ਕੋਲ ਫਾਰਮੂਲਾ ਕੀ ਬਣ ਗਿਆ ਜੀ ਲਓ ਦੇਖੋ ਸਾਡੇ ਕੋਲ ਇੱਕ ਇੱਥੇ ਫਾਰਮੂਲਾ ਬਣ ਗਿਆ ਆਈ ਐਮ ਦਾ ਆਈ ਐਮ ਸਾਡਾ ਕੀ ਫਾਰਮੂਲਾ ਹੈਗਾ ਸਾਡੇ ਕੋਲ ਫਾਰਮੂਲਾ ਬਣ ਗਿਆ ਜੀ ਆਰ ਨੋਟ ਦਾ ਫਾਰਮੂਲਾ ਵੀ ਵਨ ਡਿਵਾਈਡ ਬਾਏ ਹਾਂਜੀ ਆਈ ਵਰਕਿੰਗ ਅਤੇ ਐਕਸ ਨੋਟ ਦਾ ਫਾਰਮੂਲਾ ਹੈਗਾ ਵੀ ਵਨ ਡਿਵਾਈਡ ਬਾਏ ਆਈ ਮੈਗਨੇਟਾਈਜ਼ ਤਾਂ ਸਾਡੇ ਕੋਲ ਸਾਰੀਆਂ ਵੈਲਿਊਜ਼ ਆ ਚੁੱਕੀਆਂ ਨੇ
ਅਸੀਂ ਨੋ ਲੋਡ ਦੇ ਵਿੱਚ ਕੀ ਕੁਛ ਯਾਦ ਕੀਤਾ ਹੈਗਾ। ਨੋ ਲੋਡ ਦੇ ਵਿੱਚ ਸਭ ਤੋਂ ਪਹਿਲੀ ਗੱਲ ਅਸੀਂ ਯਾਦ ਕੀਤਾ ਹੈਗਾ, ਨੋ ਲੋਡ ਟੈਸਟ ਸਾਡਾ ਕਾਹਦੇ ਵਾਸਤੇ ਹੁੰਦਾ ਹੈਗਾ, ਕਿਸ ਕਿਸ ਚੀਜ਼ ਵਾਸਤੇ ਹੁੰਦਾ ਹੈਗਾ। ਨੋ ਲੋਡ ਟੈਸਟ ਸਾਡਾ ਹੁੰਦਾ ਹੈਗਾ, ਇਹ ਸਾਡੇ ਕਾਹਦੇ ਵਾਸਤੇ ਹੁੰਦਾ ਹੈਗਾ, ਕੋਰ ਲੋਸ ਇਜ਼ ਯੂਜ਼ਡ ਟੂ, ਇਹ ਸਾਡਾ ਜਿਹੜਾ ਓਪਨ ਸਰਕਟ ਟੈਸਟ ਹੁੰਦਾ, ਇਹ ਆਇਰਨ ਲੋਸ ਜਾਂ ਫਿਰ ਕੋਨਸਟੈਂਟ ਲੋਸ ਜਾਂ ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਰ ਲੋਸ ਫਾਈਂਡ ਕਰਨ ਵਾਸਤੇ ਹੁੰਦਾ। ਅਗਲੀ ਗੱਲ ਕੀ ਹੈਗੀ ਕਿ ਜਿਹੜੇ ਸਾਡੇ ਇੰਸਟਰੂਮੈਂਟਸ ਹੁੰਦੇ ਹੈਗੇ, ਦੇ ਆਰ ਆਲਵੇਜ਼ ਕਨੈਕਟਡ ਇਨ ਐਲ ਵੀ ਸਾਈਡ, ਅਤੇ ਜਿਹੜੀ ਆ ਸਾਡੀ ਐਚ ਵੀ ਸਾਈਡ ਹੈ ਸਾਡੀ ਓਪਨ ਹੁੰਦੀ ਹੈ। ਅਗਲੀ ਗੱਲ, ਸਭ ਤੋਂ ਪਹਿਲਾਂ ਕੱਢਿਆ ਜਾਂਦਾ ਹੈਗਾ ਪਾਵਰ ਫੈਕਟਰ, ਜਿਹੜਾ ਕੀ ਹੁੰਦਾ ਹੈਗਾ ਨੋ ਲੋਡ ਵੇਲੇ ਬਹੁਤ ਜ਼ਿਆਦਾ ਘੱਟ। ਇਹ ਕਿੱਥੋਂ ਕੱਢਿਆ ਜਾਂਦਾ? ਜਿਹੜੀ ਸਾਡੀ ਵਾਟ ਮੀਟਰ ਦੀ ਰੀਡਿੰਗ ਹੁੰਦੀ ਹੈ ਡਿਵਾਈਡ ਕੀਤਾ ਜਾਂਦਾ ਉਹਨੂੰ ਵੋਲਟੇਜ ਅਤੇ ਕਰੰਟ ਦੇ ਨਾਲ। ਉਸ ਤੋਂ ਬਾਅਦ ਕੱਢਿਆ ਜਾਂਦਾ ਸਾਡਾ ਮੈਗਨੇਟਾਈਜ਼ਿੰਗ ਕਰੰਟ। ਮੈਗਨੇਟਾਈਜ਼ਿੰਗ ਕਰੰਟ ਜਿਹੜਾ ਹੁੰਦਾ ਉਹ ਕਿਵੇਂ ਨਿਕਲਦਾ? ਆਈ ਨੋਟ ਨੂੰ ਸਾਈਨ ਥੀਟੇ ਨਾਲ ਗੁਣਾ ਕਰਾਂਗੇ। ਆਈ ਡਬਲ ਜੀ ਜਿਹੜਾ ਹੁੰਦਾ ਆਈ ਨੋਟ ਨੂੰ ਅਸੀਂ ਕਿਹੜਾ ਕੋਸ ਥੀਟੇ ਨਾਲ ਗੁਣਾ ਕਰਾਂਗੇ। ਕੋਸ ਥੀਟਾ ਅਸੀਂ ਇੱਥੇ ਕੱਢੀ ਬੈਠੇ ਹਾਂਗੇ। ਕੋਸ ਤੋਂ ਸਾਈਨ ਕਿਵੇਂ ਬਣਾਵਾਂਗੇ ਸ਼ਾਇਦ ਤੁਹਾਨੂੰ ਪਤਾ ਹੀ ਹੋਵੇਗਾ। ਕੋਸ ਤੋਂ ਸਾਈਨ, ਮੰਨ ਲਓ ਸਾਡੇ ਕੋਲ ਕੋਸ ਥੀਟਾ ਆ ਗਿਆ, ਕੋਸ ਥੀਟਾ ਆ ਗਿਆ ਸਾਡਾ 0.35, ਤਾਂ ਅਸੀਂ ਕਰਾਂਗੇ ਇਹਨੂੰ ਇੱਧਰ ਲੈ ਜਾਵਾਂਗੇ। ਅਸੀਂ ਕਹਾਂਗੇ ਥੀਟੇ ਦੀ ਵੈਲਿਊ ਕੀ ਹੈਗੀ? ਕੋਸ ਇਨਵਰਸ 0.35। ਅਸੀਂ ਇੱਥੇ ਕੱਢ ਕੇ ਦੇਖ ਲਾਂਗੇ ਵੀ ਬਣਦੀ ਕਿੰਨੀ ਹੈ ਇਹ। ਜਿੰਨੇ ਵੀ ਇਹ ਜਿਸ ਵੀ ਐਂਗਲ ਦੇ ਉੱਪਰ ਬਣੂਗੀ, ਮੰਨ ਲਓ 0.35 ਜਿਹੜੀ ਬਣੀ ਹੈਗੀ, ਇਹ ਸਭ ਬਣੀ ਹੈਗੀ ਸਾਡੀ 20 ਡਿਗਰੀ ਦੇ ਐਂਗਲ ਦੇ ਉੱਪਰ, ਤਾਂ ਅਸੀਂ ਸਾਈਨ 20 ਦੀ ਵੈਲਿਊ ਭਰ ਲਾਂਗੇ। ਉਸ ਤੋਂ ਬਾਅਦ ਅਸੀਂ ਸਾਈਨ 20, ਤਾਂ ਇੱਥੇ ਆ ਸਾਈਨ 20 ਲਿਖਿਆ ਹੋਇਆ। ਐਂਗਲ ਆਹ ਵਾਲਾ ਥੀਟਾ ਤਾਂ ਸੇਮ ਹੀ ਹੈਗਾ, ਇੱਥੇ ਇੱਕ ਵਾਰੀ ਥੀਟੇ ਦੀ ਸਾਈਨ ਵਾਲਾ ਵੈਲਿਊ ਲੈਤੀ ਹੋਈ ਹੈ, ਇੱਕ ਵਾਰੀ ਇਹਨੂੰ ਕੋਸ ਨਾਲ ਲੈਤਾ ਹੋਇਆ, ਕਿਉਂਕਿ ਦੋਨੇ ਆਈ ਐਮ ਅਤੇ ਆਈ ਡਬਲਯੂ ਆਪਸ ਦੇ ਵਿੱਚ 90 ਡਿਗਰੀ ਦੇ ਉੱਪਰ ਹੁੰਦੇ, ਤਾਂ ਇਹਨਾਂ ਨੂੰ ਦੋਨਾਂ ਨੂੰ ਜੋੜ ਕੇ ਜਿਹੜਾ ਸਾਡਾ ਬਣਦਾ ਹੈਗਾ ਟੋਟਲ ਕਰੰਟ ਬਣਦਾ ਹੈਗਾ, ਜਿਹਨੂੰ ਅਸੀਂ ਆਈ ਨੋਟ ਕਹਿੰਦੇ ਹਾਂ। ਉਸ ਤੋਂ ਬਾਅਦ ਸਾਡੇ ਕੋਲ ਕੀ ਹੈਗਾ? ਇਹ ਵਾਲਾ ਆਰ ਨੋਟ ਅਸੀਂ ਕਿਵੇਂ ਕਰਦੇ ਹਾਂ? ਟੋਟਲ ਵੋਲਟੇਜ ਡਿਵਾਈਡ ਬਾਏ ਵਰਕਿੰਗ। ਐਕਸ ਨੋਟ ਕਿਵੇਂ ਕਰਦੇ ਹਾਂ? ਟੋਟਲ ਵੋਲਟੇਜ ਡਿਵਾਈਡ ਬਾਏ ਮੈਗਨੇਟਾਈਜ਼ਿੰਗ ਕਰੰਟ। ਇਹ ਸਾਡੀ ਸਾਰੀ ਥਿਊਰੀ ਹੈ ਜੀ, ਸਾਰੇ ਨਿਊਮੈਰੀਕਲ ਇਹਦੇ ਨਾਲ ਸੋਲਵ ਹੋ ਜਾਣਗੇ। ਇਹ ਹੈਗਾ ਸਾਡਾ ਓਪਨ ਸਰਕਟ ਟੈਸਟ, ਓਪਨ ਸਰਕਟ ਟੈਸਟ। ਕਨਸੈਪਟ ਦੀ ਕਲੈਰੀਫਿਕੇਸ਼ਨ ਵਾਸਤੇ ਆਪਾਂ ਇੱਕ ਨਿਊਮੈਰੀਕਲ ਲਿਆ ਗਏ ਇੱਥੇ। ਇਸ ਨਿਊਮੈਰੀਕਲ ਦੇ ਵਿੱਚ ਉਹ ਕਹਿ ਰਿਹਾ ਕਿ ਸਾਡੇ ਕੋਲ 10 KV ਦਾ ਇੱਕ ਟਰਾਂਸਫਾਰਮਰ ਹੈਗਾ, ਸਟੈਪ ਅਪ ਟਰਾਂਸਫਾਰਮਰ ਆ, ਜਿਹੜਾ 25 ਐਂਪੀਅਰ ਕਰੰਟ ਆ, ਇਹ ਰੇਟਡ ਕਰੰਟ ਹੁੰਦਾ ਜੀ। ਜਿਹੜਾ ਫੁੱਲ ਲੋਡ ਦੇ ਉੱਪਰ ਜਦੋਂ ਟਰਾਂਸਫਾਰਮਰ ਚੱਲਦਾ ਹੈਗਾ, ਫੁੱਲ ਲੋਡ ਦੇ ਉੱਪਰ ਓਪਰੇਟ ਹੁੰਦਾ ਹੈਗਾ, ਜਿਹੜਾ ਟੋਟਲ ਕਰੰਟ ਜਿਹੜਾ ਉਹ ਲੈਂਦਾ ਹੈਗਾ ਉਹ 25 ਐਂਪੀਅਰ ਲੈਂਦਾ ਹੈਗਾ। 50 Hz ਸਿੰਗਲ ਫੇਸ ਟਰਾਂਸਫਾਰਮਰ ਹੈਗਾ। ਦਾ ਫੋਲੋਇੰਗ ਟੈਸਟ ਰਿਜ਼ਲਟਸ, ਓਪਨ ਸਰਕਟ ਦੇ ਜਿਹੜੇ ਰਿਜ਼ਲਟਸ ਨੇਗੇ ਉਹ ਇਹ ਨੇਗੇ। ਸਾਡੇ ਕੋਲ ਜਿਹੜੀ ਅਸੀਂ ਓਪਨ ਸਰਕਟ ਦੇ ਵਿੱਚ ਅਸੀਂ ਵੋਲਟ ਮੀਟਰ ਲਗਾਉਣੇ ਆਗੇ, ਇੱਥੇ ਇੱਥੇ ਇੱਕ ਵਾਟ ਮੀਟਰ ਲਗਾਉਣੇ ਆਗੇ, ਇੱਥੇ ਕੈਮ ਮੀਟਰ ਲਗਾਉਣੇ ਹੁੰਦੇ ਆਗੇ, ਜਿਹੜਾ ਕਿ ਹੁਣੇ ਕਰਕੇ ਆਏ ਸੀਗੇ ਆਪਾਂ। ਠੀਕ ਹੈ, ਆਪਣਾ ਲਗਾਇਆ ਹੁੰਦਾ ਜੀ ਵੋਲਟ ਮੀਟਰ, ਉਹਨਾਂ ਦੇ ਰਿਜ਼ਲਟਸ ਇਹਨਾਂ ਨੇ ਦਿੱਤੇ ਹੋਏ ਨੇਗੇ। ਸੈਕੰਡਰੀ ਸਾਈਡ ਕਿਸੇ ਟਰਾਂਸਫਾਰਮਰ ਦੀ ਜਿਹੜੀ ਹੈਗੀ ਉਹ ਓਪਨ ਹੈਗੀ, ਕਿਉਂਕਿ ਓਪਨ ਸਰਕਟ ਟੈਸਟ ਕਰ ਰਹੇ ਹਾਂਗੇ ਆਪਾਂ ਇਹ ਓਪਨ ਆ। ਓਕੇ ਜੀ, ਇੱਥੇ ਆਊਟਪੁੱਟ ਆ ਓਪਨ ਹੈਗੀ ਇਹ। ਇੱਧਰਲੇ ਪਾਸੇ ਅਸੀਂ ਰੇਟਡ ਵੋਲਟੇਜ ਲਗਾਈ ਹੋਈ ਹੈਗੀ, ਜਿਹੜੀ ਕਿ ਹੋਏ ਹੈਗੀ ਹੈ ਸਾਡੀ 200 ਵੋਲਟ, ਅਤੇ ਇੱਥੇ ਦਿੱਤੀ ਹੋਈ ਹੈ ਅਸੀਂ 200 ਵੋਲਟ। ਤਾਂ ਸਾਡੇ ਕੋਲ ਜਿਹੜੀ V1 ਦੀ ਵੈਲਿਊ ਜਿਹੜਾ ਹੈਗਾ, ਇਹ ਸਾਡੀ V1 ਦੀ ਵੈਲਿਊ ਜਿਹੜੀ ਸਾਡੀ ਆ ਗਈ, ਇਹ ਸਾਡੀ ਕਿੰਨੀ ਆ ਗਈ ਜੀ? 200 ਵੋਲਟ ਆ ਗਈ। ਹੁਣ ਤੁਹਾਡੇ ਕੋਲ ਸਰਕਟ ਦੇ ਵਿੱਚ ਨਾ ਦੋ ਕਰੰਟ ਦਿੱਤੇ ਹੋਏ ਆ। ਕੁਝ ਸਟੂਡੈਂਟਸ ਇੱਥੇ ਕਨਫਿਊਜ਼ ਹੋ ਜਾਂਦੇ ਆ ਵੀ ਇੱਕ ਦਿੱਤਾ ਹੋਇਆ 25 ਐਂਪੀਅਰ ਕਰੰਟ, ਇੱਕ ਦਿੱਤਾ ਹੋਇਆ ਹੈਗਾ 1.3 ਐਂਪੀਅਰ ਕਰੰਟ। ਤਾਂ ਬੱਚੇ, ਜਿਹੜਾ ਇਸ ਰੇਟਿੰਗ ਦੇ ਨਾਲ ਇੱਥੇ ਦਿੱਤਾ ਹੁੰਦਾ, ਇਹ ਕਰੰਟ ਹਮੇਸ਼ਾ ਰੇਟਡ ਕਰੰਟ ਹੁੰਦਾ ਹੈਗਾ। ਠੀਕ ਹੈ ਜੀ, ਅਤੇ ਜਿਹੜਾ ਕਰੰਟ ਤੁਹਾਡਾ ਓਪਨ ਸਰਕਟ ਟੈਸਟ ਦੇ ਵਿੱਚ ਇੱਥੇ ਦਿੱਤਾ ਹੋਵੇ, ਇਹ ਤੁਹਾਡਾ ਜਿਹੜਾ ਕਰੰਟ ਹੈਗਾ, ਇਹ ਸਾਡਾ ਨੋ ਲੋਡ ਕਰੰਟ ਹੈਗਾ। ਓਕੇ ਜੀ, ਤਾਂ ਜਿਹੜਾ ਇੱਥੋਂ ਸਾਡੇ ਕੋਲ ਇਹ ਜਿਹੜਾ ਆਈ, ਇਹ ਜਿਹੜਾ ਐਂਪੀਅਰ ਮੀਟਰ, ਇਹ ਜਿਹੜਾ ਕਰੰਟ ਪੜ ਰਿਹਾ ਉਹ 1.3 ਐਂਪੀਅਰ ਪੜ ਰਿਹਾ। ਤਾਂ ਸਾਡੇ ਕੋਲ ਜਿਹੜਾ ਕਰੰਟ ਆਏਗਾ, ਆਈ ਨੋਟ ਦੀ ਵੈਲਿਊ ਜਿਹੜੀ ਸਾਨੂੰ ਦਿੱਤੀ ਹੋਈ ਹੈ, ਜਿਹੜੀ ਸਾਨੂੰ ਉਹ 1.3 ਐਂਪੀਅਰ ਆ। ਇੱਕ ਸਾਨੂੰ ਦਿੱਤੀ ਹੋਈ ਹੈ ਵਾਟੇਜ, ਇਹ ਵਾਟੇਜ ਜਿਹੜੀ ਆਹ ਡਬਲਯੂ ਨੋਟ ਪੜ ਰਿਹਾ, ਨੋ ਲੋਡ ਲੋਸਿਸ ਨੇ ਨਾ, ਟੋਟਲ ਲੋਸਿਸ ਨੇਗੇ, ਉਹ ਆ ਡਬਲਯੂ ਨੋਟ, ਉਹ ਹੈਗੇ 120 ਵਾਟ। ਓਕੇ ਜੀ, ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਕਿ ਇੱਥੋਂ ਦੇਖੋ ਸਾਨੂੰ ਕੀ ਕੁਛ ਪਤਾ ਲੱਗੂਗਾ। ਸਭ ਤੋਂ ਪਹਿਲਾਂ ਅਸੀਂ ਲਿਖਦੇ ਹੁੰਦੇ ਹਾਂ ਕਿ ਵੀ ਟੋਟਲ ਪਾਵਰ ਜਿਹੜੀ ਕੰਜ਼ਿਊਮ ਹੋਈ ਹੈ, ਦੈਟ ਇਜ਼ ਇਕੁਅਲ ਟੂ V1 I0 cos φ। ਤਾਂ ਇੱਥੋਂ ਸਾਡੇ ਕੋਲ ਵੈਲਿਊ ਕੋਸ ਫਾਈ ਦੀ ਨਿਕਲਦੀ ਹੁੰਦੀ ਹੈ ਕਿ ਪੀ ਦੀ ਜਿਹੜੀ ਵੈਲਿਊ ਹੈਗੀ 120 ÷ 200 × I0 ਜਿਹੜਾ ਅਸੀਂ ਲਿਖਾਂਗੇ, ਉਹ ਲਿਖਾਂਗੇ 1.3। ਇੱਥੋਂ ਸਾਡੇ ਕੋਲ ਜਿਹੜੀ ਵੈਲਿਊ ਆਜੂਗੀ ਕੋਸ ਫਾਈ ਦੀ, ਉਹ ਦੇਖ ਲਓ ਜੀ ਕਿੰਨੀ ਆਜੂਗੀ, 120 ÷ 200 × 1.3। ਸਾਡੇ ਕੋਲ ਇੱਥੋਂ ਜਿਹੜੀ ਵੈਲਿਊ ਆ ਰਹੀ ਹੈ ਬੱਚੇ, ਉਹ ਆ ਰਹੀ ਹੈਗੀ ਸਾਡੀ 0.461। ਇਹ ਸਾਡਾ ਇੱਥੋਂ ਪਾਵਰ ਫੈਕਟਰ ਆ ਰਿਹਾ ਜੀ। ਠੀਕ ਹੈ, ਤੁਹਾਡੇ ਕੋਲ ਸਭ ਤੋਂ ਪਹਿਲਾਂ ਜਿਹੜਾ ਸਾਡੇ ਕੋਲ ਆਇਆ ਹੈਗਾ, ਉਹ ਆਇਆ ਸਾਡਾ ਪਾਵਰ ਫੈਕਟਰ, ਜਿਹੜਾ ਇਹ ਪਾਵਰ ਫੈਕਟਰ ਹੈ, ਇਹ ਨੋ ਲੋਡ ਪਾਵਰ ਫੈਕਟਰ ਹੈ ਜੀ, ਨੋ ਲੋਡ ਪਾਵਰ ਫੈਕਟਰ ਹੈਗਾ। ਸਾਨੂੰ ਪਤਾ ਇਹ ਪਾਵਰ ਫੈਕਟਰ ਜਿਹੜਾ ਇਹ ਬਹੁਤ ਘੱਟ ਹੁੰਦਾ ਹੈਗਾ। ਇਸ ਤੋਂ ਬਾਅਦ ਅਸੀਂ ਵੈਲਿਊ ਕੱਢਣੀ ਹੈਗੀ, ਸਾਡਾ ਵਰਕਿੰਗ ਕਰੰਟ ਜਿਹੜਾ ਹੁੰਦਾ ਆਈ ਡਬਲਯੂ। ਵਰਕਿੰਗ ਕਰੰਟ ਜਿਹੜਾ ਸਾਡਾ ਹੋਏਗਾ, ਇਹ ਹੁੰਦਾ ਸਾਡਾ ਆਈ ਨੋਟ ਮਲਟੀਪਲਾਈ ਬਾਏ ਕੋਸ ਥੀਟਾ। ਆਈ ਨੋਟ ਦੀ ਵੈਲਿਊ ਸਾਡੀ ਕਿੰਨੀ ਹੈ? 1.3 ਮਲਟੀਪਲਾਈ ਬਾਏ 0.461। ਜਿਹੜੀ ਇਹ ਵੈਲਿਊ ਆਈ ਸੀਗੀ 0.461 ਨੂੰ
ਮਲਟੀਪਲਾਈ ਕਰਾਂਗੇ ਅਸੀਂ 1.3 ਨਾਲ, ਤੇ ਸਾਡੇ ਕੋਲ ਇੱਥੇ ਜਿਹੜਾ ਕਰੰਟ ਆ ਗਿਆ, ਜਿਹੜਾ ਆਈ ਕਰੰਟ ਆ ਗਿਆ 0.5993 ਐਂਪੀਅਰ, ਇਹ ਸਾਡਾ ਕਰੰਟ ਆ ਗਿਆ। ਜਿਹੜਾ ਸਾਡਾ ਕਰੰਟ ਕਿਹੜਾ ਹੈਗਾ, ਇਹ ਵਰਕਿੰਗ ਕਰੰਟ ਹੈ ਜਿਹੜਾ ਸਾਡਾ। ਹੁਣ ਆਈ ਐਮ ਕੱਢਣ ਦੇ ਦੋ ਤਰੀਕੇ ਨੇਗੇ। ਆਈ ਐਮ ਕਿਵੇਂ ਕੱਢ ਸਕਦੇ ਆ, ਜਾਂ ਤਾਂ ਤੁਸੀਂ ਕੱਢ ਸਕਦੇ ਹੋਗੇ ਬੱਚੇ, ਆਈ ਐਮ ਕਿਵੇਂ ਕੱਢਿਆ ਜਾ ਸਕਦਾ ਹੈਗਾ, ਜਾਂ ਤਾਂ ਕੱਢ ਲਓ ਆਈ ਨੋਟ ਦਾ ਸਕੇਅਰ ਮਾਈਨਸ ਆਈ ਡਬਲਿਊ ਦਾ ਸਕੇਅਰ, ਇੱਥੋਂ ਵੀ ਨਿਕਲ ਸਕਦਾ ਹੈਗਾ। ਜੇ ਆਪਾਂ ਆਈ ਨੋਟ ਦਾ ਸਕੇਅਰ ਕਰਾਂਗੇ, ਆਈ ਨੋਟ 1.3 ਮਲਟੀਪਲਾਈ ਬਾਏ 1.3, ਅਤੇ ਆ ਗਿਆ 1.69 ਆਈ ਡਬਲਿਊ ਦਾ ਸਕੇਅਰ, ਆਈ ਡਬਲਿਊ ਹੈਗਾ 0.59 ਮਲਟੀਪਲਾਈ ਬਾਏ 0.59 ਮਲਟੀਪਲਾਈ 0.59, ਜਿਹੜਾ ਇੱਥੋਂ ਸਾਡੇ ਕੋਲ ਆ ਗਿਆ, ਇਹ ਆ ਗਿਆ 0.205। ਠੀਕ ਹੈ ਜੀ, ਇਹਨੂੰ ਆਪਾਂ ਸੋਲਵ ਕਰ ਲਓ ਅੱਗੇ। 1.69 ਮਾਈਨਸ 0.205, ਇਹ ਸਾਡੇ ਕੋਲ ਆ ਗਿਆ 1., ਜਿਹੜਾ ਸਾਡੇ ਕੋਲ ਆ ਗਿਆ 1.485 ਰੂਟ। ਇਹਨੂੰ ਜੇ ਆਪਾਂ ਰੂਟ ਦੇ ਵਿੱਚ ਕਰਾਂਗੇ ਤਾਂ ਇੱਕ ਸਾਡੇ ਕੋਲ ਇੱਥੇ ਆ ਗਿਆ 1.21 ਆ ਗਿਆ ਜੀ ਐਂਪੀਅਰ, ਤਾਂ ਇਹ ਸਾਡੀ ਆਈ ਐਮ ਦੀ ਵੈਲਿਊ ਆ ਗਈ। ਓਕੇ ਜੀ, ਹੁਣ ਇਸ ਤੋਂ ਬਾਅਦ ਅਸੀਂ ਕੀ ਕਰਨਾ ਗਾ, ਹੁਣ ਸਾਡੇ ਕੋਲ ਇਹ ਜੇ ਆਪਾਂ ਡਾਇਗਰਾਮ ਬਣਾਈਏ ਇਹਦੀ, ਨੋ ਲੋਡ ਵੇਲੇ ਅਸੀਂ ਕੀ ਕੁਛ ਕਰਦੇ ਹੁੰਦੇ, ਨੋ ਲੋਡ ਕੰਪੋਨੈਂਟਸ ਕਿਹਾ ਸੀਗਾ ਉਹਨੇ। ਇੱਕ ਸਾਡੀ ਹੁੰਦੀ ਹੈ ਜੀ, ਇੱਕ ਸਾਡੇ ਕੋਲ ਹੁੰਦੀ ਹੈ ਜੀ ਰਜਿਸਟੈਂਸ, ਅਸੀਂ ਨੋ ਲੋਡ ਕੰਪੋਨੈਂਟਸ ਜੇ ਅਸੀਂ ਬਣਾਈਏ। ਇੱਕ ਸਾਡੇ ਕੋਲ ਹੋਏਗੀ ਐਕਸ ਨੋਟ, ਜਿਹੜੀ ਕੀ ਹੁੰਦੀ ਹੈ ਪਰਮੀਏਬਿਲਟੀ ਆਫ ਦਾ ਕੋਰ, ਇੱਕ ਹੁੰਦੀ ਹੈ ਰਜਿਸਟੈਂਸ ਆਫ ਕੋਰ। ਇੱਥੇ ਸਾਡੇ ਕੋਲ ਹੁਣ ਪਤਾ ਲੱਗ ਗਿਆ ਸਾਨੂੰ, ਜਿਹੜਾ ਕਰੰਟ ਜਾ ਰਿਹਾ ਇਹ ਜਿਹੜੀ ਵੈਲਿਊ ਹੈ ਹੈਗੀ ਆਰ ਨੋਟ, ਇੱਥੇ ਹੈਗਾ ਐਕਸ ਨੋਟ। ਜਿਹੜਾ ਕਰੰਟ ਇਸ ਸਾਈਡ ਜਾ ਰਿਹਾ ਹੈਗਾ ਇਹ ਕਰੰਟ ਹੈਗਾ ਆਈ ਡਬਲਯੂ, ਇਹ ਜਿਹੜਾ ਕਰੰਟ ਜਾ ਰਿਹਾ ਇਹ ਹੈਗਾ ਆਈ ਐਮ। ਫਿਰ ਟੋਟਲ ਇੱਥੇ ਜਿਹੜੀ ਵੋਲਟੇਜ ਹੈਗੀ ਸਾਡੀ ਇਹ ਪੂਰੇ ਸਰਕਟ ਦੇ ਅਕਰੋਸ, ਦੈਟ ਇਜ਼ V1। ਤਾਂ ਜੇ ਅਸੀਂ ਕੱਢਣਾ ਗਾ ਇੱਥੇ ਆਈ ਐਕਸ ਨੋਟ ਕੱਢਣਾ ਗਾ, ਤਾਂ ਐਕਸ ਨੋਟ ਹੁੰਦਾ ਸਾਡਾ ਵੋਲਟੇਜ ਡਿਵਾਈਡ ਬਾਏ ਕਰੰਟ, ਵੋਲਟੇਜ ਹੈਗੀ V1, ਅਤੇ ਜਿਹੜਾ ਕਰੰਟ ਸੀਗਾ ਸਾਡਾ ਡਿਵਾਈਡ ਬਾਏ ਆਈ ਐਮ ਕਰਾਂਗੇ। ਤਾਂ V1 ਸਾਡੇ ਕੋਲ ਹੈਗੀ ਆ ਕਿੰਨੀ ਹੈ, V1 ਸਾਡੇ ਕੋਲ ਆ ਦਿੱਤੀ ਹੋਈ ਸੀਗੀ V1 200 ਵੋਲਟ। ਤਾਂ ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ਆਈ ਐਮ ਹੈਗਾ, ਆਈ ਐਮ ਜਿਹੜਾ ਸਾਡਾ ਨਿਕਲਿਆ 1.21, ਇਹ ਨਿਕਲਿਆ। ਅਤੇ ਇਹਨੂੰ ਇੱਥੇ ਅਸੀਂ ਮਲਟੀਪਲਾਈ ਡਿਵਾਈਡ ਕਰਕੇ ਦੇਖ ਲਓ, 200 ਡਿਵਾਈਡ 1.21, ਸਾਡੇ ਕੋਲ ਇੱਥੇ ਜਿਹੜਾ ਆ ਗਿਆ 165 ਓਮ ਆ ਗਿਆ, 165.289 ਓਮ ਆ ਗਿਆ। ਇਹ ਸਾਡੀ ਰੈਕਟੈਂਸ ਦੀ ਵੈਲਿਊ ਆ ਗਈ ਉੱਥੇ। ਹੁਣ ਸਾਡੀ ਕੱਢਣੀ ਰਹਿ ਗਈ ਰਜਿਸਟੈਂਸ, ਰਜਿਸਟੈਂਸ ਜਿਹੜੀ ਹੈਗੀ ਕੋਰ ਦੀ ਆਰ ਨੋਟ, ਦੈਟ ਇਜ਼ ਇਕੁਅਲ ਟੂ ਆਈ ਡਬਲਿਊ, ਆਪਾਂ ਟੋਟਲ ਕਰਾਂਗੇ ਵੋਲਟੇਜ ਡਿਵਾਈਡ ਬਾਏ ਕਰੰਟ ਆਈ ਡਬਲਿਊ। ਵੋਲਟੇਜ ਸਾਡੀ ਕਿੰਨੀ ਹੈਗੀ, ਵੋਲਟੇਜ ਸਾਡੀ ਹੈਗੀ ਹੈਗੀ 200, ਅਤੇ ਆਈ ਡਬਲਿਊ ਸਾਡਾ ਕਿੰਨਾ ਹੈਗਾ, ਕਰੰਟ ਜਿਹੜਾ ਅਸੀਂ ਕੱਢਿਆ ਸੀਗਾ ਉਹ ਹੈਗਾ ਸਾਡਾ 0.599 0.599। ਤਾਂ ਇਹਨੂੰ ਕਰਕੇ ਦੇਖਾਂਗੇ ਜੀ ਆਪਾਂ, ਤਾਂ ਇੱਥੋਂ ਸਾਡੇ ਕੋਲ ਆ ਗਿਆ 3.3388 ਓਮ। ਤਾਂ ਇਹ ਸਾਡੀਆਂ ਵੈਲਿਊਜ਼ ਨੇ ਜਿਹੜੀਆਂ ਜੀ ਇਹ ਨਿਕਲ ਚੁੱਕੀਆਂ ਨੇਗੀਆਂ, ਇਹ ਸਾਡੀਆਂ ਵੈਲਿਊਜ਼ ਨਿਕਲ ਗਈਆਂ ਜੀ ਇਹ ਸਾਰੀਆਂ। ਤਾਂ ਇੱਥੋਂ ਸਾਡੇ ਕੋਲ ਇੱਕ ਚੀਜ਼ ਦੇਖੋ, ਧਿਆਨ ਰੱਖੋ ਬੱਚੇ, ਵੀ ਸਾਡੇ ਕੋਲ ਜਿਹੜਾ ਟੋਟਲ ਕਰੰਟ ਆਇਆ ਸੀਗਾ ਹੈ ਨਾ, ਜਿਹੜਾ ਆਈ ਨੋਟ ਸੀਗਾ, ਜਿਹੜਾ ਸਾਡਾ ਟੋਟਲ ਕਰੰਟ ਸੀਗਾ, ਜਿਹੜਾ ਸਾਡਾ ਇੱਥੇ ਜਾ ਰਿਹਾ ਸੀਗਾ ਆਈ ਨੋਟ, ਉਹਦਾ ਵੱਧ ਹਿੱਸਾ ਜਿਹੜਾ ਹੈਗਾ, ਤੁਸੀਂ ਜੇ ਇਹਨੂੰ ਚੈੱਕ ਕਰੋਗੇ ਤੁਹਾਡਾ ਆਈ ਨੋਟ, ਦੇਖੋ ਤੁਹਾਡਾ ਆਈ ਨੋਟ ਜਿਹੜਾ ਸੀਗਾ ਉਹ 1.3 ਸੀਗਾ, ਅਤੇ 1.3 ਦਾ ਵੱਡਾ ਹਿੱਸਾ ਹੈਗਾ ਜਿਹੜਾ ਸਾਡਾ ਉਹ ਹੈਗਾ ਆਈ ਐਮ। ਉਹਦੇ ਵਿੱਚ 1.21 ਜਿਹੜਾ ਆਈ ਐਮ ਇਹ ਵੱਡਾ ਹੈਗਾ, ਜਿਹੜਾ 1.21 ਆ ਇਹ ਸਾਡਾ ਵੱਡਾ ਹੈਗਾ, ਅਤੇ ਜਿਹੜਾ ਸਾਡਾ ਆ ਵਰਕਿੰਗ ਕੰਪੋਨੈਂਟ ਆ ਦਿਸ 1, ਇਹ ਸਾਡਾ ਛੋਟਾ ਹੈਗਾ, ਬਹੁਤ ਛੋਟਾ ਹੈਗਾ ਇਹ। ਇਹੀ ਕਾਰਨ ਹੁੰਦਾ ਹੈਗਾ ਵੀ ਜਦੋਂ ਅਸੀਂ ਟਰਾਂਸਫਾਰਮਰ ਦੇ ਵਿੱਚ ਨੋ ਲੋਡ ਫੇਜ਼ਰ ਡਾਇਗਰਾਮ ਬਣਾਉਂਦੇ ਹਾਂਗੇ, ਆਹ ਹੈਗਾ V1 ਸਾਡਾ, ਅਤੇ ਇੱਥੇ ਸਾਡੇ ਕੋਲ ਜਿਹੜਾ ਆਈ ਨੋਟ ਸੀਗਾ, ਜਿਹੜਾ ਸਾਡਾ ਆਈ ਡਬਲਿਊ ਸੀਗਾ ਉਹ ਮੰਨ ਲਓ ਇੱਥੇ ਆ 0.59, ਉਹ ਸਾਡਾ 0.59 ਹੈ ਨਾ। ਜਿਹੜਾ ਸਾਡਾ ਆਈ ਐਮ ਆਇਆ ਗਾ, ਆਈ ਐਮ ਦੇਖੋ ਜੀ ਕਿੰਨਾ ਆਇਆ, ਆਈ ਐਮ ਆਇਆ 1.21, ਤਾਂ 0.59 ਨਾਲੋਂ 1.21 ਤਾਂ ਵੱਡਾ ਹੋਏਗਾ ਨਾ, ਇਸ ਸਾਈਡ 1.21 ਵੱਡਾ ਹੋਏਗਾ ਨਾ, ਤਾਂ ਆਈ ਐਮ ਸਾਡਾ ਇਸ ਸਾਈਡ ਆ, ਤਾਂ ਜਿਹੜਾ ਆਈ ਡਬਲਯੂ ਆ ਉਹ ਆ। ਇਹਨਾਂ ਦੋਨਾਂ ਜਿਹੜਾ ਰਿਜ਼ਲਟੈਂਟ ਨਿਕਲੇਗਾ, ਇੱਥੇ ਉਹ ਹੋਏਗਾ ਇਸ ਸਾਈਡ ਇੱਥੇ। ਤਾਂ ਅਸੀਂ ਸਾਫ਼ ਦੇਖ ਪਾ ਰਹੇ ਹਾਂਗੇ ਇੱਥੋਂ ਵੀ ਸਾਡੇ ਕੋਲ ਜਿਹੜਾ ਵੋਲਟੇਜ, ਇਹ ਸਾਡਾ ਮੇਨ ਕਰੰਟ ਹੈਗਾ, ਇਹ ਸਾਡੀ ਵੋਲਟੇਜ, ਇਹ ਨੋ ਲੋਡ ਕਰੰਟ ਹੈਗਾ, ਇਹ ਨੋ ਲੋਡ ਦੇ ਉੱਪਰ ਵੋਲਟੇਜ ਆ, ਅਤੇ ਜਿਹੜਾ ਇਹ ਵਾਲਾ ਐਂਗਲ ਆ ਇਹ ਬਹੁਤ ਜ਼ਿਆਦਾ ਵੱਡਾ ਹੈਗਾ। ਇਹ ਵੱਡਾ ਹੋਇਆ ਕਿਉਂ ਆ, ਕਿਉਂਕਿ ਸਾਡਾ ਆਈ ਐਮ ਵੱਡਾ ਸੀਗਾ, ਇਸ ਕਰਕੇ ਜਿਹੜਾ ਆਈ ਨੋਟ ਦਾ ਝੁਕਾਅ ਵਾ ਉਹ ਇੱਧਰਲੇ ਪਾਸੇ ਹੋ ਗਿਆ। ਤਾਂ ਨੁਮੈਰੀਕਲ ਤੋਂ ਵੀ ਇਹ ਪ੍ਰੂਫ ਹੋ ਚੁੱਕਿਆ ਹੈਗਾ, ਸਾਡੇ ਕੋਲ ਜਿਹੜਾ ਕਰੰਟ ਹੁੰਦਾ ਹੈਗਾ ਉਹਦਾ ਜਿਹੜਾ ਐਂਗਲ ਹੁੰਦਾ ਹੈ ਜੋ ਬਹੁਤ ਜ਼ਿਆਦਾ ਵੱਡਾ ਹੁੰਦਾ ਹੈਗਾ। ਜੇ ਤੁਸੀਂ ਕੱਢਣਾ ਚਾਹੁੰਦੇ ਤੁਸੀਂ ਆਈ ਨੋਟ ਬੇਸ਼ਕ, ਤਾਂ ਇਹਦਾ ਵੀ ਬਹੁਤ ਵੱਡਾ ਹੁੰਦਾ ਹੈਗਾ। ਅਤੇ ਇਹੀ ਕਾਰਨ ਆ ਵੀ ਨੋ ਲੋਡ ਦੇ ਉੱਪਰ ਇੱਕ ਟਰਾਂਸਫਾਰਮਰ ਦਾ ਜਿਹੜਾ ਪਾਵਰ ਫੈਕਟਰ ਹੁੰਦਾ ਹੈਗਾ, ਪਾਵਰ ਫੈਕਟਰ ਹੁੰਦਾ, ਦੈਟ ਇਜ਼ ਵੈਰੀ ਲੋ ਹੁੰਦਾ ਹੈਗਾ, ਡਿਊ ਟੂ ਕਾਹਦੇ ਵਾਸਤੇ, ਡਿਊ ਟੂ ਲਾਰਜ ਆਈ ਐਮ ਦੇ ਵੱਡੇ ਹੋਣ ਕਰਕੇ।
ਤੇ ਜੇ ਕਿਤੇ ਸਾਡੇ ਕੋਲ ਜਿਹੜੀ ਆ ਰਿਐਕਟੈਂਸ ਹੈਗੀ ਇਹ ਰਿਐਕਟੈਂਸ ਦੀ ਪਰਮੇਬਿਲਿਟੀ ਕਿਸੇ ਕੋਰ ਦੀ ਬਹੁਤ ਵਧੀਆ ਹੋਵੇ, ਬਹੁਤ ਵਧੀਆ ਹੋਵੇ, ਇਟ ਮੀਨਸ ਕੀ ਹੈਗਾ ਵਧੀਆ ਪਰਮੇਬਿਲਿਟੀ ਦਾ ਮਤਲਬ ਕਿ ਬਹੁਤ ਥੋੜ੍ਹਾ ਜਿਹਾ ਕਰੰਟ, ਬਹੁਤ ਥੋੜ੍ਹਾ ਜਿਹਾ ਆਈ ਐਮ ਹੀ ਸਾਡਾ ਬਹੁਤ ਜ਼ਿਆਦਾ ਮੈਰੇਡਾਈਜ਼ ਪੈਦਾ ਕਰ ਦੂਗਾ। ਅਤੇ ਜੇ ਇਹ ਕਰੰਟ ਘੱਟ ਗਿਆ ਸਾਡਾ, ਜੇ ਕਰੰਟ ਇੱਥੇ ਕੁ ਹੁੰਦਾ ਪਰਮੇਬਿਲਿਟੀ ਸਪੋਜ਼ ਕਰੋ ਵਧੀਆ ਹੁੰਦੀ ਕੋਰ ਦੀ, ਅਤੇ ਕਰੰਟ ਸਾਡਾ ਇੱਥੋਂ ਦੀ ਬਜਾਏ ਇੱਥੇ ਹੁੰਦਾ, ਤਾਂ ਫਿਰ ਦੇਖੋ ਕੀ ਹੋਣਾ ਸੀਗਾ, ਸਾਡਾ ਰਿਜ਼ਲਟੈਂਟ ਸਾਡਾ ਇੱਥੇ ਨਿਕਲਣਾ ਸੀਗਾ। ਅਤੇ ਇਹ ਦੇਖੋ ਇਹ ਜਿਹੜਾ ਐਂਗਲ ਸੀਗਾ, ਐਂਗਲ ਛੋਟਾ ਰਹਿ ਗਿਆ ਸੀਗਾ, ਤਾਂ ਪਾਵਰ ਫੈਕਟਰ ਪਹਿਲਾਂ ਨਾਲੋਂ ਇੰਪਰੂਵ ਹੋ ਸਕਦਾ। ਜੇ ਅਸੀਂ ਪਰਮੇਬਿਲਿਟੀ, ਜਿੰਨੀ ਪਰਮੇਬਿਲਿਟੀ ਕੋਰ ਦੀ ਅੱਛੀ ਹੋਊਗੀ ਉਨੀ ਸਾਡਾ ਪਾਵਰ ਫੈਕਟਰ ਵਧੀਆ ਹੋਏਗਾ। ਤਾਂ ਮੇਰੇ ਖਿਆਲ ਹੈ ਤੁਹਾਨੂੰ ਚੰਗੀ ਤਰ੍ਹਾਂ ਪੂਰਾ ਕੰਸੈਪਟ ਸਮਝ ਆ ਗਿਆ ਹੋਏਗਾ ਜੀ। ਕਿਸੇ ਨੂੰ ਕੋਈ ਵੀ ਦਿੱਕਤ ਹੈ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਪੁੱਛ ਸਕਦਾ ਹੈਗਾ, ਆਈ ਵਿਲ ਆਂਸਰ ਯੂ। ਓਕੇ ਜੀ, ਥੈਂਕ ਯੂ, ਥੈਂਕ ਯੂ ਵੈਰੀ ਮਚ।